بولے سونے حال ساس بھی اکال جی کا خالصہ واہگرو جی کی فتح. پروگرام کمیونٹی میٹر لے کے جی کمیونٹی میٹرز لے کے تہاڈے سامنے حاضر ہاں. تو اج دے اس پروگرام دے وچ اسی بہت ہی اہم جڑا مدعا جا پروگرام ہے وہ ڈسکس کر رہے ہیں, وہ ہے گردوارا مینجمنٹ کی گل, گردوارا پربند جہدے بارے شاید اسی گھٹ گل بات کرتے ہیں پہلے. سو اج میرے نال جی میرے سجے پاسے تو سردار اوتار سنگھ جی مانگٹ ایم بی ای جڑے کہ ریٹائرڈ ہیڈ ماسٹر نے بیٹھے نے, کھبے پاسے ریتو شرما جی جڑے کہ ٹیچر نے اپنے کتے وجوں, تو انہوں کے نال پرنسپل ڈاکٹر سجندر سنگھ جی سنگھا صاحب بیٹھے نے جڑے کہ پرنسپل ریٹائرڈ نے, تو انہوں نے کافی جڑی ودیک طور پہ کافی انہوں کی پراپتی ہے. سو میں سارا اس شو کے جی آیا کرنا جی واحگ جی کا خالصہ واحگ جی کی فتح. منگ صاحب تے تو شروعات کرتے ہیں کہ جڑا اس ویلے سسٹم چل رہا سا گردوارا مینجمنٹ کا, وہ کوئی نردھارت نہیں ہے جی پہلے مینجمنٹ کی سلیکشن کی گل کر لینا یا الیکشن کی گل کر لینا, تم سیٹسفائڈ ہو؟ دیکھو جی مینو 50 سال ہو گئے اس ملک کے, اینڈ جدو اسی کوارے سگے بچے سگے ادو اسی دیکھ رہے سگے جڑے گردوارے نے دے ور مینج بائی ویری پروگریسو پیپل, اینڈ گردوارے کی تو ساری کمیونٹی ہے جدہ اس نویں آئے سی اسی انہوں ملکوں سے, تو وہ پروگرس کر رہے سکے کیونکہ انہیں سوچ بھی سی بھی پروگریسو طریقے سوچنا جدہ کے سارے حالت نے اس طریقے چلنا. مگر انفورچونیٹلی ٹائم کیم جتھے کہ سانو سارے گردوارے بڑا وڈا ریگریسو سٹیپ لیتا, تو اتنے جی تھنکنگ ہے میرے دماغ کے مطابق, میں نہیں کہہ کسی ہور دے خیال ہور ہونگے, میرے اپنے خیال نے جڑے میں خیال ہے گئے بھی ہور بڑے لوگوں آئی تھنک جڑے میجورٹی سائلنٹ میجورٹی سکھ آ انہوں نے بھی یہی خیال نے, بڑا ریگریسو سٹیپ ہویا تو اسی بہت پچھے نو چلے گئے. تو جڑے سارے گردوارے لڑائیاں ہوئیں, لڑائیاں وچ سرٹن پارٹیز کریٹ کیتیا گئیاں, تو گروپس آف سکھس جاندے سی دوسرے گردواریاں چ لڑائیاں کردے سی تو اپنے گروپ نو اگے لیاوندے سیگے, تو پھر وہ جڑا پیسے دی کنٹرول تے سٹیج دی کنٹرول انہوں نے کیتی, تو ایز اے رزلٹ جڑا سارا کلچر آ سکھ گرد سکھ کمیونٹی جڑے پروگریسو کلچر سگا انہوں بڑا وڈی سٹ لگی, تو انہوں نے بیکورڈ سٹیپ ہو گیا. تو انفورچونیٹلی وہ حالے بھی چل رہی ہے, تو جڑا یہ فیوچر ہے گا بیکاز جڑی بھی کوئی بھی کمیونٹی جہاں میں پہلے بھی کیا ہے گا کوئی بھی کمیونٹی ہے جو کارن جڑا کنفلیکٹ دا ہے گا صرف وہ جڑی انٹرسٹڈ پارٹیز ہے انہاں دا ہی ہے. آپ سچ دیکھو جی تسی سارے پاسے دیکھتے ہو ہر ایک گردوارے لڑائیاں ہوندیاں نے, تو جڑیاں جڑے کئی واری جڑے سکھاں دے موہری نے گردوارے دے موہری نے یا پریزیڈنٹس وغیرہ ہے انہوں دی پارٹی آ وہ کہندے نے دے سکھ لیڈرز, میں انہوں نے چیلنج کرتا ہے گا, اینڈ واسٹ میجورٹی آف دی سکھ چیلنج بیکاز دے آر ناٹ سکھ لیڈرس, دے اپنی گروپ ہے گا وہ اپنے گروپ نو ریپرزینٹ کرتے ہیں, اینڈ وہ کوئی بائی ہک اور کروک وہ لیڈرشپ ڈیزرو نہیں کرتے, انہوں حق ہی نہیں کوئی اپنے نہ جی. دیکھو تم جی سکھ گردوارا گردوارا کمیونٹی کا ہے گا, اینڈ یو آر دیئر ٹو سرو دی کمیونٹی ناٹ ون سیکشن آف دی سکھ کمیونٹی جی, دی ہول سکھ کمیونٹی. جہاں سکھ کمیونٹی بڑی امپورٹنٹ گل ہے, جہی سکھ کمیونٹی ایک طریقے کی نہیں ہے, وہ ڈفرنٹ سکھ ہے, ڈفرنٹ بیک گراؤنڈ کے سکھ سکھ ہے, ڈفرنٹ کنٹریز دنیا کے تو آئے ہوئے ہیں, انہوں کی پروگریسو لیول میچیورٹی لیول تھنکنگ لیولس ڈفرنٹ نے, تو جڑے سکھ نے کوئی کوئی کھلی داڑھی رکھتا کوئی بند آ داڑھی, کوئی پگ ایک طریقے کی بند کوئی دوسرے طریقے کی بند آ, ٹھیک نہیں, تو وہ جڑی چیز سوشلی اینڈ کلچرلی وی آر ویری ڈفرنٹ ایز ویل, اینڈ جڑی سکھ گردوارا وہ فنکشن جڑی مینجمنٹ کمیٹی وہ پرپز بنتا ٹو سرو دی ہول کمیونٹی رادر دین انہوں کا نیرو انٹرسٹ جڑے ہے جنہ تک نیرو انٹرسٹ ہوئے گا اسی فلرش نہیں کریں گے, اینڈ اسی پھر گردوارے جانے جانا بند کر دیں, جڑے اپنے یگسٹرز نے ہور کمیونٹیز جانے نہیں, اینڈ ڈفرنٹ ڈفرنٹ گردوارے پھر آ رہے ہیں وچ از ویری سیڈ. بہت بہت دکھدائک یہ تصویر ہے جی گردوارا پربند کی کہ سارے کنفلیکٹ جڑے ہے ٹکراؤ وہ بہت تنگ سارے ہت ہے انہوں کے کر کے اپنے ہتوں کے کر کے آ. ریتو جی تسی بچپن تو دربار صاحب جاتے رہے اتنے تھی پڑھتے سی, نانا جی تے امرتاری سی پاویں تے مطلب دنیا تے دو دھرم بہت نزدیک رہے جی, شاید انہیں نزدیک کوئی نہیں دھرم رہا, گرو صاحب کی بیک گراؤنڈ بھی یہی سی. تسی وٹنس کیا دربار صاحب تو چل کے اتنے آئے ہو, اتنے بھی گردوارے جاتے رہے تھی, پھر تاری زندگی کوئی موڈ بھی آیا, تھی تو ایکسپیرینس ہے تا؟
ਸਰ ਮੈਨੂੰ ਜਿੱਦਾਂ ਪੰਜਾਬ 'ਚ ਜਿੱਦਾਂ ਪਲੇ ਵੱਡੇ ਹੋਏ ਅੰਮ੍ਰਿਤਸਰ 'ਚ, ਉੱਥੇ ਕਦੀ ਇੱਦਾਂ ਦੀ ਫੀਲਿੰਗ ਨਹੀਂ ਆਈ ਕਿ ਮੈਂ ਹਿੰਦੂ ਪਰਿਵਾਰ ਤੋਂ ਸੀ ਇਸ ਕਰਕੇ ਗੁਰਦੁਆਰੇ ਜਾਣਾ ਵਾਜ਼ ਆਊਟ ਆਫ ਦ ਵਾਈ, ਜਾਂ ਕੁਛ ਮੈਂ ਇੱਦਾਂ ਦਾ ਕਰਦੀ ਸੀ ਜਿਹੜਾ ਅਕਸੈਪਟੇਬਲ ਨਹੀਂ ਸੀਗਾ, ਜਾਂ ਕਮਿਊਨਿਟੀ ਦਾ ਆਈਬ੍ਰੋ ਰੇਜ਼ ਹੁੰਦਾ ਸੀ, ਜਾਂ ਕੁਛ ਇੱਦਾਂ ਦੀ ਕੋਈ ਗੱਲ ਮੈਨੂੰ ਕਦੀ ਫੀਲ ਨਹੀਂ ਹੋਈ। ਇੱਥੇ ਆਈ ਸਰ ਅਤੇ ਇੱਥੇ ਘਰ ਦੇ ਲਾਗੇ ਫਿਰ ਗੁਰਦੁਆਰਾ ਸੀ, ਵਿਚ ਆਈ ਵਾਜ਼ ਵੈਰੀ ਥੈਂਕਫੁਲ ਫੋਰ, ਥਿੰਕਿੰਗ ਅੱਛਾ ਚੱਲ ਨਾ ਲਿਆ ਹੈ ਨਾ, ਵੀ ਜਦੋਂ ਜੀ ਕੀਤਾ ਸੀ ਗੁਰਦੁਆਰੇ ਜਾ ਕੇ ਮੱਥਾ ਟੇਕ ਸਕਦੇ ਹਾਂ। ਅਤੇ ਮੈਂ ਹਰ ਐਤਵਾਰ ਜਾਣਾ ਸ਼ੁਰੂ ਕੀਤਾ ਅਤੇ ਮੈਂ ਕੰਟੀਨਿਊਸਲੀ ਜਾਂਦੀ ਰਹੀ ਥੋੜ੍ਹੇ ਮਹੀਨੇ, ਅਤੇ ਉੱਥੇ ਲੇਡੀਜ਼ ਥੋੜ੍ਹੀਆਂ ਜਿਹੜੀਆਂ ਸੀ ਉਹ ਮੈਨੂੰ ਜਾਣਨ ਪਛਾਣਨ ਲੱਗ ਗਈਆਂ ਜੀ। ਅਤੇ ਉੱਥੇ ਇੱਕ ਪ੍ਰਧਾਨ ਲੇਡੀ ਸੀਗੇ, ਉਹਨਾਂ ਨੇ ਇੱਕ ਦਿਨ ਮੈਂ ਉਹਨਾਂ ਨਾਲ ਗੱਲ ਕਰਦੀ ਸੀ ਅਤੇ ਉਹ ਮੈਨੂੰ ਪੁੱਛਣ ਲੱਗ ਗਏ, ਕਹਿੰਦੇ ਕਿ ਤੂੰ ਤੂੰ ਕਿੱਥੋਂ ਆਈ ਆ? ਫਿਰ ਮੈਂ ਉਹਨਾਂ ਦੱਸਿਆ ਮੈਂ ਅੰਮ੍ਰਿਤਸਰ ਦੀ ਹਾਂ। ਫਿਰ ਮੈਨੂੰ ਪੁੱਛਦੇ ਅੱਛਾ ਤੇਰੀ ਗੋਤ ਕੀ ਆ? ਅਤੇ ਮੈਂ ਉਹਨਾਂ ਨੂੰ ਦੱਸਿਆ ਮੇਰੀ ਗੋਤ ਕੀ ਆ, ਐਂਡ ਹਰ ਕਲਰ ਚੇਂਜਡ ਐਂਡ ਹਰ ਆਈਜ਼ ਚੇਂਜਡ। ਅਤੇ ਉਹ ਮੈਨੂੰ ਸ਼ੀ ਲੁਕਡ ਮੀ ਅਪ ਐਂਡ ਡਾਊਨ, ਸ਼ੀ ਲੁਕਡ ਮੀ ਅਪ ਐਂਡ ਡਾਊਨ ਨੋਟ ਵੈਰੀ ਨਾਈਸਲੀ। ਅਤੇ ਉਹ ਮੈਨੂੰ ਕਹਿੰਦੇ ਅੱਛਾ, ਅਤੇ ਬੜੇ ਜਿੱਦਾਂ ਨਾ ਸਰਕੈਸਟਿਕਲੀ ਮੈਨੂੰ ਕਹਿੰਦੇ ਅੱਛਾ ਚੱਲ ਕੋਈ ਨਾ, ਹਿੰਦੂ ਵੀ ਗੁਰਦੁਆਰੇ ਜਾਂਦੇ ਹੀ ਆ। ਆਈ ਵਾਜ਼ ਟੇਕਨ ਅ ਬਿਟ ਬੈਕ ਕਿ ਮੈਂ ਇਸ ਪਰਸਪੈਕਟਿਵ ਤੋਂ ਕਦੀ ਨਹੀਂ ਸੋਚਿਆ ਸੀ ਕਿ ਮੈਂ ਹਿੰਦੂ ਹਾਂ ਅਤੇ ਮੈਂ ਗੁਰਦੁਆਰੇ ਜਾਊਂਗੀ ਅਤੇ ਕੋਈ ਇੱਦਾਂ ਵੀ ਉਹਨੂੰ ਐਨਾਲਾਈਜ਼ ਕਰ ਸਕਦਾ ਹੈ ਕਿ ਉਹ ਵੀ ਜਾਂਦੇ ਆ। ਅਤੇ ਮੈਂ ਕਿਹਾ ਹਾਂਜੀ ਆਂਟੀ, ਮੈਂ ਕਿਹਾ ਮੈਂ ਤਾਂ ਸਾਰੀ ਉਮਰ ਗੁਰਦੁਆਰੇ ਗਈ ਹਾਂ, ਮੈਨੂੰ ਤਾਂ ਕਦੀ ਇੱਦਾਂ ਨਹੀਂ ਲੱਗਿਆ ਕਿ ਹਿੰਦੂ ਹਾਂ ਅਤੇ ਗੁਰਦੁਆਰੇ ਜਾਂਦੇ ਹੀ ਹਾਂ, ਅਸੀਂ ਤਾਂ ਜਾਂਦੇ ਹਾਂ ਹਾਂਜੀ। ਸੋ ਇਟ ਵਾਜ਼ ਨੋਟ ਨਾਈਸ। ਅਤੇ ਉਸ ਤੋਂ ਬਾਅਦ ਜਿੱਦਾਂ ਮੈਂ ਫਿਰ ਗਈ ਅਤੇ ਉਹਨਾਂ ਨੇ ਸ਼ੀ ਯੂਜ਼ ਟੂ ਗਿਵ ਮੀ ਲੁੱਕਸ, ਅਤੇ ਫਿਰ ਮੈਂ ਜਿੱਦਾਂ ਜਾਣਾ ਬੰਦ ਕਰਤਾ ਭੈਣਾਂ। ਸਿੱਖਾਂ ਚ ਵਿਆਹੀਆਂ ਮੁੰਡੇ ਮਤਲਬ ਠੀਕ ਆ, ਉਹ ਚਲੋ ਜੰਗ ਸੀਗੇ ਬਹੁਤਾ, ਉਹ ਧਰਮ ਦੀ ਗੱਲ ਕਰਦੇ ਨੀ ਸੀ, ਉਹਦਾ ਵੀ ਇਹ ਐਕਸਪੀਰੀਅੰਸ ਹੈ। ਕਹਿੰਦਾ ਯਾਰ ਹੁਣ ਸਾਡੇ ਤੇ ਸਾਨੂੰ ਹਿੰਦੂ ਸਮਝ ਲੈਂਦੇ ਉਹ, ਹਾਲਾਂਕਿ ਅਸੀਂ ਕਹਿੰਦਾ ਸਿੱਖੀ ਚ ਹੀ ਰਹੇ ਹਾਂ, ਸਿੱਖ ਗੁਰਦੁਆਰੇ ਗਏ ਪਹਿਲਾਂ ਤੋਂ, ਉਹ ਗੱਲਾਂ ਇੱਦਾਂ ਦੀਆਂ ਕਰਦੇ ਕਹਿੰਦਾ ਹੁਣ ਜਾ ਨਹੀਂ ਹੁੰਦਾ। ਗੁਰੂ ਨਾਨਕ ਗੁਰਦੁਆਰਾ ਸਮੈਦਿਕ ਦੀ ਸਥਾਪਨਾ ਦੇ ਵਿੱਚ ਜਿਹੜੇ ਪਹਿਲੇ ਟਰੱਸਟੀ ਸੀ ਉਹਨਾਂ ਦੇ ਵਿੱਚੋਂ ਇੱਕ ਟਰੱਸਟੀ ਸ਼ੁਕਲਾ ਸਾਹਿਬ ਹਿੰਦੂ ਧਰਮ ਨਾਲ ਸੰਬੰਧਿਤ ਸੀਗੇ ਜੀ। ਉਹਨਾਂ ਦਾ ਲੜਕਾ 80s ਦੇ ਵਿੱਚ ਮੇਰੇ ਨਾਲ ਕਾਲਜ ਵੀ ਜਾਂਦਾ ਰਿਹਾ ਅਤੇ ਕਾਫੀ ਗੱਲਾਂ ਬਾਤਾਂ ਹੁੰਦੀਆਂ ਵੀ ਰਹੀਆਂ, ਅਤੇ ਪਰ ਹਾਲਾਤ ਇਸ ਹਿਸਾਬ ਦੇ ਨਾਲ ਬਦਲਦੇ ਗਏ ਕਿਉਂਕਿ ਆਪਾਂ ਗੱਲ ਸ਼ੁਰੂ ਕਰਦੇ ਹਾਂ ਅਮੰਗਰ ਸਾਹਿਬ ਅਤੇ ਰੀਤੂ ਹੋਣਾ ਨੇ ਕੀਤੀ ਹੈਗੀ ਆ ਇਹਨਾਂ ਇਸ਼ੂਆਂ ਦੇ ਸੰਬੰਧ ਦੇ ਵਿੱਚ ਤਾਂ ਕਿ ਆਪਾਂ ਕਿਸੇ ਕੰਕਲੂਜਨ 'ਤੇ ਪਹੁੰਚ ਸਕੀਏ ਜੀ। ਮੇਰਾ ਤਕਰੀਬਨ ਆਪਾਂ ਲਾਜ਼ਮੀ ਤੌਰ 'ਤੇ ਅਖਬਾਰਾਂ ਦੇ ਵਿੱਚ ਵੀ ਗੁਰਦੁਆਰਿਆਂ ਦੇ ਪ੍ਰਬੰਧ ਦੇ ਸੰਬੰਧ ਦੇ ਵਿੱਚ ਲਿਖਦੇ ਰਹੇ, ਅੰਗਰੇਜ਼ੀ ਦੇ ਵਿੱਚ ਵੀ, ਪੰਜਾਬੀ ਦੇ ਵਿੱਚ ਵੀ, ਇੱਥੇ ਵੀ ਅਤੇ ਪੰਜਾਬ ਦੇ ਵਿੱਚ ਵੀ। ਪਿਛਲੇ 50 ਸਾਲ ਦੇ ਵਿੱਚੋਂ ਤਕਰੀਬਨ ਪਹਿਲੇ 20 ਸਾਲ ਜਿਹੜੇ ਆ ਕਾਫੀ ਐਕਟਿਵ ਗੁਰਦੁਆਰਾ ਪ੍ਰਬੰਧ ਦੇ ਵਿੱਚ ਵੀ ਅਤੇ ਆਪਣੀਆਂ ਸੰਸਥਾਤਮਕ ਜਿਹੜੀਆਂ ਸਰਗਰਮੀਆਂ ਉਹਦੇ ਵਿੱਚ ਵੀ ਹਿੱਸਾ ਲੈਂਦੇ ਰਹੇ ਐਕਟਿਵ ਜੀ। ਅਤੇ ਪਰ 1984 ਤੋਂ ਬਾਅਦ ਜਿਸ ਕਿਸਮ ਦੇ ਹਾਲਾਤ ਪੈਦਾ ਹੋ ਗਏ, ਜਿੰਨੀ ਕਨਫਲੈਕਟ ਅਤੇ ਜਿੰਨੀਆਂ ਟੈਨਸ਼ਨਸ ਅਤੇ ਇੱਕ ਕਿਸਮ ਦਾ ਵਾਇਲੈਂਟ ਹੱਦ ਤਾਂ ਕਈ ਵਾਰੀ ਹਾਲਤ ਪਹੁੰਚਦੇ ਰਹੇ ਆ, ਉਹ ਤੋਂ ਬਾਅਦ ਇਹ ਫੈਸਲਾ ਕੀਤਾ ਵੀ ਦਰਅਸਲ ਤੁਸੀਂ ਗੁਰਦੁਆਰੇ ਦੇ ਅੰਦਰ ਪ੍ਰਬੰਧ ਦੇ ਵਿੱਚ ਰਹਿ ਕੇ ਜਾਂ ਵਿੱਚ ਇਨਵੋਲਵ ਹੋ ਕੇ ਤੁਸੀਂ ਕੋਈ ਕੰਸਟਰਕਟਿਵ ਕੰਮ ਐਡਾ ਲੰਮਾ ਨਹੀਂ ਕਰ ਸਕਦੇ। ਮੈਂ ਤੁਹਾਨੂੰ ਇੱਕ ਮਿਸਾਲ ਦੇਣਾ ਹੈਗਾ ਕਿ ਸਾਡੇ ਵੱਡੀ ਬੇਟੀ ਹਾਈ ਸਕੂਲ 'ਚ ਪੜ੍ਹਦੀ ਸੀਗੀ ਅਤੇ ਉਹਨੇ ਇੱਕ ਵਾਰ ਰਿਕੁਐਸਟ ਕੀਤੀ ਵੀ ਮੇਰੀ ਸਹੇਲੀ, ਉਹਦਾ ਨਾਂ ਕਿਉਂਕਿ ਮੈਂ ਪਬਲਿਕਲੀ ਲਿਖ ਚੁੱਕਾ ਆਰਟੀਕਲ ਦੇਸ਼ ਵਿਦੇਸ਼ ਵੀ ਅਤੇ ਮੇਰੇ ਖਿਆਲ ਜੀਤ ਦੇ ਵਿੱਚ ਵੀ ਛਪ ਚੁੱਕਾ ਜੀ, ਲੀਜ਼ਾ ਮੋਰ ਗੁਰਦੁਆਰੇ ਗਈ। ਅੱਛਾ, ਇਹ ਉਸ ਆਰਟੀਕਲ ਦਾ ਨਾਂ ਆ, 80s ਦੇ ਵਿੱਚ ਛਪਿਆ ਸੀਗਾ। ਮੈਂ ਉਹਨਾਂ ਨੂੰ ਦੋਵੇਂ ਗੁਰਦੁਆਰੇ ਲੈ ਗਏ, ਉਹ ਕਹਿੰਦੇ ਵੀ ਅਸੀਂ 3 ਘੰਟੇ ਗੁਰਦੁਆਰੇ ਗੁਜ਼ਾਰਨੇ ਹੈਗੇ ਆ। ਅੱਛਾ, ਅਤੇ ਅਸੀਂ ਮੇਨ ਹਾਲ ਦੇ ਵਿੱਚ ਅਤੇ ਲੰਗਰ ਹਾਲ ਅਤੇ ਇੱਧਰ ਸਾਰਾ ਮਾਹੌਲ ਦੇਖ ਕੇ ਅਸੀਂ ਪ੍ਰੋਜੈਕਟ ਤਿਆਰ ਕਰਨਾ ਅਤੇ ਬਾਅਦ ਵਿੱਚ ਇੱਕ ਦੋ ਤਸਵੀਰਾਂ ਵੀ ਯੂਜ਼ ਕਰਾਂਗੀਆਂ ਜੀ। ਅਤੇ ਉਹਨਾਂ ਦੋਵਾਂ ਨੂੰ ਮੈਂ ਗੁਰਦੁਆਰੇ ਲਗਿਆ ਬੜੇ ਸ਼ੌਕ, ਮੈਂ ਕਿਹਾ ਵੀ ਤਾਂ ਬੜੀ ਚੰਗੀ ਗੱਲ ਹੈ ਵੀ ਬੱਚੇ ਮਤਲਬ ਇਸ ਪਾਸੇ ਇੰਟਰਸਟ ਲੈਣਾ ਚਾਹੁੰਦੇ ਆ। ਮੈਂ ਇਸ ਗੱਲ ਨੂੰ ਭੁੱਲ ਗਿਆ ਕਿ ਉਸ ਦਿਨ ਇਲੈਕਸ਼ਨ ਹੋਣੀ ਸੀ ਗੁਰਦੁਆਰੇ ਜੀ। ਅਤੇ ਜਦੋਂ ਅਸੀਂ ਕਾਰ ਪਾਰਕ ਕਰਕੇ ਗੁਰਦੁਆਰੇ ਸਾਹਮਣੇ ਗਏ ਅਤੇ ਅੰਦਰੋਂ ਪੁਲਿਸ ਵਾਲੇ ਸਮੇਤ ਆਪਣੇ ਬੂਟਸ ਦੇ ਕੁੱਤਿਆਂ ਦੇ ਨਾਲ ਸੰਗਤ ਨੂੰ ਬਾਹਰ ਕੱਢ ਰਹੇ ਸੀਗੇ, ਬਾਹਰ ਘੋੜੇ ਵੀ ਖੜ੍ਹੇ ਸੀਗੇ, ਅਤੇ ਜਾਣੀ ਅੰਦਰ ਹਾਲ ਦੇ ਵਿੱਚ ਇੱਕ ਪਾਸੇ ਕੁਛ ਸਿੰਘ ਦੂਜਿਆਂ 'ਤੇ ਦੁਸ਼ਣਬਾਜ਼ੀ ਕਰ ਰਹੇ ਸੀ, ਦੂਜੇ ਇਹਨਾਂ 'ਤੇ ਦੁਸ਼ਣਬਾਜ਼ੀ ਕਰ ਰਹੇ ਸੀ। ਇੱਥੋਂ ਤੱਕ ਇੱਕ ਦੂਜੇ ਨੂੰ ਇਹ ਕਹਿ ਰਹੇ ਸੀ ਵੀ ਉਹ ਕਹਿੰਦੇ ਸੀ ਵੀ ਇਹ ਦਹਿਸ਼ਤ ਕਰਦੇ, ਉਹ ਕਹਿੰਦੇ ਸੀ ਇਹ ਦਹਿਸ਼ਤ ਕਰਦੇ ਜੀ, ਇੱਥੇ ਹਾਲਾਤ ਸੀਗੇ। ਅਤੇ ਇਸ ਹਾਲਤ ਨੂੰ ਆਪਾਂ ਮਲਟੀਪਲਾਈ ਕਰ ਲਈਏ, ਬਹੁਤ ਸਾਰਿਆਂ ਗੁਰਦੁਆਰਿਆਂ ਦੇ ਵਿੱਚ ਇੱਦਾਂ ਦੇ ਹਾਲਤ ਤਕਰੀਬਨ 20 ਸਾਲ ਵੀ ਰਹੇ ਆ, ਹੁਣ ਤਾਂ ਵੀ ਕਈ ਵਾਰੀ ਪੈਦਾ ਹੋ ਜਾਂਦੇ ਹੈਗੇ ਆ। ਮੈਂ ਸਮਝਦਾ ਵੀ ਇਹਦੀ ਸਭ ਤੋਂ ਵੱਡੀ ਗੱਲ ਇਹ ਹੈਗੀ ਹੈ ਕਿ ਆਪਾਂ ਗੁਰਦੁਆਰਿਆਂ ਦੇ ਵਿੱਚ ਜਿਹੜਾ ਜਥੇਬੰਦਕ ਪ੍ਰਬੰਧ ਹੈਗਾ ਜੀ, ਉਹਨੂੰ ਚੰਗੀ ਤਰ੍ਹਾਂ ਸੁਧਾਰ ਕੇ ਰਿਫੋਰਮ ਕਰਕੇ ਚੰਗੀਆਂ ਲਿਆ 'ਤੇ ਲਿਆ ਨਹੀਂ ਸਕੇ। ਇੱਥੇ ਆਪਾਂ ਸਾਰੇ ਬੈਠੇ ਤਕਰੀਬਨ ਖਾਸ ਕਰਕੇ ਜਿਹੜੇ ਸੰਸਥਾਵਾਂ ਨਾਲ ਸੰਬੰਧਿਤ ਹੈਗੇ ਆ,
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਵੀਰ ਨੂੰ ਹਰ ਕੋਈ ਮਤਲਬ ਪੇੜਾਮਾ ਦੇਈ ਜਾਂਦਾ, ਇੱਥੇ ਤਾਂ ਕਿ ਗਲਤ ਸਟੇਟਮੈਂਟਾਂ ਵੀ ਦੇਈ ਜਾਂਦੇ ਪਏ ਉਹ ਪੰਜਾਬ ਗਵਰਨਮੈਂਟ ਨੂੰ ਵੱਡਾ ਬਜਟ ਹੈਗਾ ਸ਼੍ਰੋਮਣੀ ਗੁਰ, ਹਾਲਾਂਕਿ ਬਿਲਕੁਲ ਝੂਠਾ, ਸਿਰਫ 2% 3% ਹੈ ਪੰਜਾਬ ਦੇ ਗਵਰਨਮੈਂਟ ਦੇ ਬਜਟ ਦੇ ਬਰਾਬਰ ਸ਼੍ਰੋਮਣੀ ਕਮੇਟੀ ਦਾ ਜੀ। ਇੱਥੇ ਮਤਲਬ ਕਿ ਗੁਰਦੁਆਰਿਆਂ ਦੇ ਵਿੱਚ ਤਿੰਨ ਚੀਜ਼ਾਂ ਬਹੁਤ ਇੰਪੋਰਟੈਂਟ ਹੈ, ਬਿਲਡਿੰਗਾਂ ਅਤੇ ਐਸਟਸ ਦਾ ਪ੍ਰਬੰਧ, ਵਿੱਚ ਇਹਦੇ ਵਿੱਚ ਪੈਸੇ ਆ ਜਾਂਦੇ ਹੈਗੇ ਜੀ, ਅਤੇ ਜਿਹੜੀਆਂ ਸਰਵਿਸਿਜ਼ ਆਪਾਂ ਪ੍ਰੋਵਾਈਡ ਕਰਦੇ ਹਾਂ ਉਹਨਾਂ ਦਾ ਪ੍ਰਬੰਧ, ਅਤੇ ਤੀਜਾ ਸੰਗਤ ਦੀ ਪਾਰਟੀਸਪੇਸ਼ਨ। ਸੰਗਤ ਦੇ ਨਾਲ ਮਤਲਬ ਕਿ ਕਮੇਟੀ ਅਕਾਊਂਟੇਬਲ ਹੋਣੀ ਚਾਹੀਦੀ ਹੈ, ਕਿਉਂਕਿ ਜੋ ਵੀ ਪ੍ਰਬੰਧ ਹੋਣਾ, ਜੋ ਵੀ ਸਰਵਿਸਿਜ਼ ਆਪਣੀਆਂ ਧਰਮ ਪ੍ਰਚਾਰ ਤੋਂ ਲੈ ਕੇ ਜੋ ਪਰਿਵਾਰਕ ਆਪਣੇ ਸਾਰੀਆਂ ਰਸਮ ਰਿਵਾਜ਼ ਆ, ਉਹ ਉਹਦੇ ਲਈ ਅਕਾਊਂਟੇਬਲ ਹੋਣੇ ਚਾਹੀਦੇ ਆ। ਪਰ ਆਮ ਤੌਰ 'ਤੇ ਦੇਖਿਆ ਇਹ ਗਿਆ ਹੈਗਾ ਕਿ ਦਰਅਸਲ ਸੰਗਤ ਤੋਂ ਐਕਸਪੈਕਟ ਕੀਤਾ ਜਾਂਦਾ ਵੀ ਜੋ ਕਮੇਟੀ ਵਾਲੇ ਜਾਂ ਪ੍ਰਬੰਧਕ ਜਾਂ ਚੌਧਰੀ ਹੈਗੇ ਜੋ ਕਹਿਣ ਉਹੀ ਹੁੰਦੇ, ਉਹਨਾਂ ਦੀ ਮਰਜ਼ੀ ਨਹੀਂ ਚੱਲਦੀ ਹੈਗੀ। ਤੁਸੀਂ, ਮੈਂ ਗੱਲ ਸਮਾਪਤ ਕਰਨ ਲਈ, ਰੀਸੈਂਟਲੀ ਮੈਂ ਇੱਕ ਅਖਬਾਰ ਦੇ ਵਿੱਚ ਪੜ੍ਹ ਰਿਹਾ ਸੀਗਾ ਐਡਵਰਟਾਈਜ਼ਮੈਂਟ ਹੈਡ ਗ੍ਰੰਥੀ ਅਤੇ ਆਪਣੇ ਪ੍ਰਚਾਰਕਾਂ ਦੀ, ਉਹਦੇ ਵਿੱਚ ਲਿਖਿਆ ਗਿਆ ਸੀਗਾ ਵੀ ਪ੍ਰਚਾਰਕਾਂ ਦੀ ਜਿਹੜੀ ਮਰਿਆਦਾ ਆ ਉਹ ਆਪਾਂ ਨਾਂ ਨਹੀਂ ਲੈਂਦੇ, ਇਸ ਸੰਪਰਦਾਇ ਨਾਲ ਸੰਬੰਧਿਤ ਹੋਣੀ ਚਾਹੀਦੀ ਹੈ। ਅਤੇ ਇਹਦਾ ਮਤਲਬ ਹੈ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮਰਿਆਦਾ ਜਾਂ ਜਿਹੜੀ ਪੰਥਕ ਮਰਿਆਦਾ ਹੈਗੀ ਆ ਜਾਂ ਗੁਰੂ ਗ੍ਰੰਥ ਸਾਹਿਬ ਤੋਂ ਜਿਹੜੀ ਇਵੋਲਵ ਹੋਈ ਮਰਿਆਦਾ ਉਹ ਸੈਕੰਡਰੀ ਆ, ਅਤੇ ਜਿਹੜੀ ਸੰਪਰਦਾ ਦੀ ਪਹਿਲਾਂ ਹੋ ਗਈ ਉਹ ਪਹਿਲਾਂ ਹੋ ਗਈ। ਅਤੇ ਦੂਸਰਾ ਉਹਦੇ ਵਿੱਚ ਤਨਖਾਹ ਵੀ ਲਿਖੀ ਹੋਵੇ, ਤਨਖਾਹ ਮੈਂ ਨੰਬਰ ਦੱਸਦਿਆਂ ਤੁਹਾਨੂੰ ਤਾਂ ਫਿਰ ਪਤਾ ਲੱਗ ਜੂ ਕਿ ਇਹ ਵੀ ਨਹੀਂ ਮੈਂ ਗੱਲ ਕਰਦਾ। ਉਹ ਮੈਂ ਵਰਕਆਊਟ ਕੀਤਾ, ਮੇਰਾ ਖਿਆਲ ਆ ਵੀ ਉਹ ਮਿਨੀਮਮ ਪੇ ਤੋਂ ਵੀ ਹਾਫ ਤੋਂ ਵੀ ਘੱਟ ਸੀ, ਘੱਟ ਹੈਂਜੀ। ਅਤੇ ਤੀਸਰਾ ਉਹਦੇ ਵਿੱਚ ਜਾਣੀ ਤਲੀਮ ਬਾਰੇ, ਕਿੰਨੀਆਂ ਜਮਾਤਾਂ ਜਾਂ ਕਿੰਨਾ ਤਜਰਬਾ, ਉਹਦੇ ਬਾਰੇ ਕੋਈ ਡਿਲਮੀ ਬਹੁਤੀ ਗੱਲ ਨਹੀਂ ਸੀ, ਜਿਹੜੀ ਮਤਲਬ ਵੀ ਜਿਨ੍ਹਾਂ 'ਤੇ ਧਰਮ ਡਿਪੈਂਡ ਕਰਦਾ, ਜਿਨ੍ਹਾਂ ਨੇ ਮਰਿਆਦਾ ਅਗਾਂਹ ਤੁਰਨੀ ਹੈ, ਜਿਨ੍ਹਾਂ ਨੇ ਅਗਲੀਆਂ ਜਨਰੇਸ਼ਨ ਨੂੰ ਨਾਲ ਤੁਰਨਾ ਹੈਗਾ, ਉਹਨਾਂ ਦੇ ਵਿੱਚ ਕੋਈ ਇਨਵੋਲਵਮੈਂਟ ਨਹੀਂ, ਕੋਈ ਪਾਰਟੀਸਪੇਸ਼ਨ ਨਹੀਂ, ਔਰ ਕੋਈ ਉਹਨਾਂ ਦੀ ਰੈਕੋਗਨੀਸ਼ਨ ਨਹੀਂ ਹੈ। ਦੇਖੋ ਜੀ, ਕੋਈ ਵੀ ਜੋ ਤੁਸੀਂ ਮੈਨੇਜਮੈਂਟ 'ਚ ਆਉਂਦੇ ਹੋ ਜੀ, ਵੈਦਰ ਇਟਸ ਮੈਨੇਜਿੰਗ ਐਨ ਔਰਗਨਾਈਜੇਸ਼ਨ ਗੁਰਦੁਆਰਾ, ਵੈਦਰ ਇਟਸ ਐਨ ਮੈਨੇਜਿੰਗ ਐਨ ਇੰਸਟੀਟਿਊਸ਼ਨ ਜਾਂ ਬਿਜ਼ਨਸ ਜਾਂ ਕੁਛ ਵੀ, ਉਹਦੇ ਵਿੱਚ ਜਿਹੜੇ ਮੈਨੇਜਰਸ ਹੁੰਦੇ ਨੇ ਉਹਨਾਂ ਦੀ ਕੁਛ ਵਿਜ਼ਨ ਹੁੰਦੀ ਹੈ ਐਂਡ ਵੈਰੀ ਕਲੀਅਰ ਵਿਜ਼ਨ ਹੁੰਦੀ ਹੈ। ਓਬਵੀਅਸਲੀ ਵਿਜ਼ਨ ਇਜ਼ ਫੋਰਮਡ ਵਿਦ ਇਨ ਦੀ ਪੈਰੀਮੀਟਰਸ ਜਿਸ 'ਚ ਤੁਸੀਂ ਕੰਮ ਕਰਦੇ ਹੋ ਜੀ ਜੀ, ਅਤੇ ਫਿਰ ਤੁਸੀਂ ਕਹਿੰਦੇ ਹੋ ਉਹ ਜਿਹੜੀ ਵਿਜ਼ਨ ਆ, ਅਤੇ ਫਿਰ ਜਿਹੜੀ ਤੁਹਾਡੀ ਸਾਰੀ ਟੀਮ ਆ ਉਹਨਾਂ ਨੂੰ ਤੁਸੀਂ ਉਹ ਵਿਜ਼ਨ ਨੂੰ ਸ਼ੇਅਰ ਕਰਕੇ ਤੁਸੀਂ ਮੋਡੀਫਿਕੇਸ਼ਨਸ ਕਰਦੇ ਹੋ, ਉਹਨਾਂ ਨੂੰ ਫਿਰ ਇੱਕ ਵਿਜ਼ਨ ਬਣਾ ਲੈਂਦੇ ਹੋ ਐਂਡ ਉਸ ਤੁਹਾਡੀ ਵਿਜ਼ਨ 'ਤੇ ਤੁਸੀਂ ਚੱਲਦੇ ਹੋ ਵੀ ਤੁਸੀਂ ਕੀ, ਤੁਹਾਡਾ ਅਲਟੀਮੇਟ ਏਮ ਜਾਂ ਗੋਲ ਕੀ ਹੈਗਾ ਜੀ, ਐਂਡ ਵਾਈਲ ਯੂ ਆਰ ਮੂਵਿੰਗ ਟੂਵਰਡਸ ਦੈਟ ਗੋਲ ਤੁਹਾਡੀ ਜਿਹੜੀ ਵਿਜ਼ਨ ਵਿਜ਼ਨ ਆ ਉਹ ਐਡਜਸਟ ਹੋ ਜਾਂਦੀ ਹੈ, ਬਿਕੋਜ਼ ਤੁਸੀਂ ਜਿਹੜੀ ਅੱਜ ਬਣਾ ਲਿਆ ਤਾਂ ਇਹ ਨਹੀਂ ਵੀ ਦਸਾਂ ਤਲਾਂ ਨੂੰ ਉਹੀ ਚੀਜ਼ ਹੋਵੇ, ਤੁਹਾਡੇ ਐਕਸਪੀਰੀਅੰਸ ਵੇਰੀ ਕਰਦੇ ਨੇ ਐਂਡ ਉਹ ਜਿਹੜੀ ਵਿਜ਼ਨ ਆ ਉਹ ਹਮੇਸ਼ਾ, ਜਿੱਦਾਂ ਮੈਂ ਪਹਿਲਾਂ ਕਿਹਾ ਸੀਗਾ ਵੀ ਵਾਟ ਇਜ਼ ਦੀ ਪਰਪਸ ਆਫ ਦੀ ਇੰਸਟੀਟਿਊਸ਼ਨ, ਜੇ ਪਰਪਸ ਹੀ ਨਹੀਂ ਤੁਹਾਨੂੰ ਪਤਾ, ਜਿਹੜੇ ਸਾਡੇ ਮੈਨੇਜਰਸ ਨੇ ਦੇਖੋ ਉਹਨਾਂ ਨੂੰ ਉਹਨਾਂ ਦੀ ਵਿਜ਼ਨ ਕੀ ਹੈਗੀ ਹੈ, ਅਤੇ ਉਹਨਾਂ ਦੀ ਜੇ ਵਿਜ਼ਨ ਇਹੀ ਹੈ ਵੀ ਮੈਂ ਚੌਧਰੀ ਬਣ ਜਾਂ ਵਿਦਆਊਟ ਐਨੀ ਐਕਸਪੀਰੀਅੰਸ, ਹੈ ਤਾਂ ਉਹਨਾਂ ਨੇ ਅੱਗੇ ਕੀ ਲੈ ਕੇ ਜਾਣਾ, ਬਿਕੋਜ਼ ਜਿਹੜੀ ਸਾਡੀ ਸੁਸਾਇਟੀ ਹੈ ਇੱਥੇ ਬੜੀ ਸਫਿਸਟੀਕੇਟਿਡ ਸੁਸਾਇਟੀ ਹੋ ਚੁੱਕੀ ਹੈ, ਜਿਹੜੇ ਯੰਗਸਟਰਸ ਨੇ ਬੜੇ ਪੜ੍ਹੇ ਲਿਖੇ ਨਹੀਂ, ਵੀ ਪਹਿਲਾਂ ਦੇ ਬੰਦੇ ਸਾਡੇ ਜਦੋਂ ਅਸੀਂ ਆਏ ਉਦੋਂ ਨਹੀਂ ਸੀ ਪੜ੍ਹੇ, ਉਹ ਵੀ ਉਦੋਂ ਵੀ ਬੜੇ ਪੜ੍ਹੇ ਲਿਖੇ ਸੀਗੇ, ਅਤੇ ਕੀਪ ਦੈਮ ਅਸਾਈਡ, ਜਿਹੜੇ ਹੁਣ ਯੰਗਸਟਰਸ ਨੇ ਸਾਡੇ ਉਹਨਾਂ ਦੀ ਇੱਥੇ ਦੀ ਐਜੂਕੇਸ਼ਨ ਹੋਈ ਹੋਈ ਆ, ਦੇ ਆਰ ਉਹਨਾਂ ਦਾ ਕਲਚਰ ਵੀ ਇੱਥੇ ਦਾ ਹੈਗਾ ਐਂਡ ਦੇ ਆਰ ਲੈਡ ਬਾਈ ਪੀਪਲ ਹੂ ਡੂ ਨੋਟ ਅੰਡਰਸਟੈਂਡ ਦੈਟ ਕਲਚਰ ਹੈ, ਯੰਗਸਟਰਸ ਕਹਿੰਦੇ ਨੇ ਜਦੋਂ ਕਲਚਰ ਹੀ ਨਹੀਂ ਉਹਨਾਂ ਦਾ ਅੰਡਰਸਟੈਂਡ ਕਰਦੇ, ਉਹਨਾਂ ਦੀ ਐਕਸਪੈਕਟੇਸ਼ਨਸ ਨਹੀਂ ਅੰਡਰਸਟੈਂਡ ਕਰਦੇ, ਉਹਨਾਂ ਨੇ ਡਿਲੀਵਰ ਕੀ ਕਰਨਾ, ਡਿਲੀਵਰ ਕਰੂੰਗਾ ਅਸੀਂ। ਸੋ ਪਿਆਰੇ ਦਰਸ਼ਕੋ, ਅਸੀਂ ਗੱਲ ਕਰ ਰਹੇ ਹਾਂ ਜੀ ਗੁਰਦੁਆਰਾ ਮੈਨੇਜਮੈਂਟ ਦੀ, ਕਿ ਗੁਰਦੁਆਰਾ ਪ੍ਰਬੰਧ ਦੇ ਵਿੱਚ ਜੋ ਸਾਡੇ ਇਹ ਗੈਸਟ ਆਏ ਨੇ ਬੜੇ ਵਿੱਦਿਅਕ ਅਦਾਰਿਆਂ ਤੋਂ, ਬਹੁਤ ਇਹਨਾਂ ਦੀ ਪ੍ਰਾਪਤੀ ਆਪਣੀ, ਇਸ ਅਸੀਂ ਨਤੀਜੇ ਤੱਕ ਪਹੁੰਚੇ ਹਾਂਗੇ ਹੁਣ ਤੱਕ ਕਿ ਅੱਗੇ ਨਾਲੋਂ ਕੰਮ ਬਹੁਤ ਖਰਾਬ ਹੋ ਗਿਆ। ਵੱਖ ਵੱਖ ਸੰਪਰਦਾਵਾਂ ਨੇ ਆਪਣੇ ਅੜਿੱਕੇ ਨੂੰ, ਆਪੋ ਆਪਣੇ ਏਜੰਡਿਆਂ ਨੂੰ ਲਿਆ ਕੇ, ਆਪੋ ਆਪਣੇ ਜਿਹੜੇ ਉਹਨਾਂ ਦੇ ਨਿਸ਼ਾਨੇ ਸੀਗੇ, ਇੱਕ ਕੌਨਫਲਿਕਟ ਪੈਦਾ ਕਰ ਦਿੱਤਾ, ਜਿਹਦੇ ਵਿੱਚ ਕਿ ਬਹੁਤ ਬਦਨਾਮੀ ਹੋਈ ਹੈ ਗੁਰਦੁਆਰਾ ਪ੍ਰਬੰਧ ਦੀ। ਅਤੇ ਹੁਣ ਅਸੀਂ ਗੱਲ ਕਰ ਰਹੇ ਹਾਂ ਕਿ ਇਹ ਕੌਨਫਲਿਕਟ ਜਿਹੜਾ ਹੈਗਾ, ਇਹਨੂੰ ਝਗੜੇ ਨੂੰ ਨਿਬੇੜਿਆ ਕਿਵੇਂ ਜਾਵੇ, ਇਹਨੂੰ ਮੁੜ ਕੇ ਲਾਈਨ 'ਤੇ ਕਿਵੇਂ ਲਿਆਂਦਾ ਜਾਵੇ। ਸੰਘਾ ਸਾਹਿਬ ਨੇ ਦੱਸਿਆ ਕਿ ਜਿਹੜਾ ਗੁਰਦੁਆਰਾ ਹੈ ਉਹਦੇ ਵਿੱਚ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜੋ ਰਹਿਤ ਮਰਿਆਦਾ ਬਣਾਈ ਉਹਦੇ ਮੁਤਾਬਕ ਚੱਲਣਾ ਚਾਹੀਦਾ ਸੀ, ਲੇਕਿਨ ਸੰਪਰਦਾਵਾਂ ਦੇ ਮਕਸਦ 'ਤੇ ਗੱਲ ਖੜ੍ਹ ਗਈ ਕਿ ਕਿਹੜੀ ਸੰਪਰਦਾ ਦਾ ਕਿੱਥੇ ਜ਼ੋਰ ਆ, ਉਹ ਆਪਣੀ ਮਰਿਆਦਾ ਆਪਣੇ ਹਿਸਾਬ ਦੇ ਗ੍ਰੰਥੀ ਪ੍ਰਚਾਰਕ ਲਿਆਉਣਾ ਚਾਹੁੰਦੇ ਆ,
ਅਤੇ ਸੰਗਤ ਮੂਕ ਦਰਸ਼ਕ ਬਣ ਕੇ ਦੇਖ ਰਹੀ ਆ, ਸੰਗਤ ਬਿਲਕੁਲ ਨਿਹੱਥੀ ਆ, ਕੀ ਕਹਿਣਾ ਚਾਹੋਗੇ? ਇਹਨੇ ਜਿਹੜੀ ਗੱਲ ਅਕਾਊਂਟੇਬਿਲਟੀ ਦੀ ਕੀਤੀ ਸਿੰਘਾ ਸਾਹਿਬ ਨੇ, ਉਹ ਉਹਨਾਂ ਕੋਲ ਤਾਂ ਇੰਨੇ ਅਗਰੈਸਿਵ ਨੇ, ਤੁਸੀਂ ਗੱਲ ਕੀਤੀ ਕਾਉਂਟਰੀ ਦੀ, ਦਾਨੇ ਬੰਦੇ ਦੀ, ਵੀ ਆਲ ਨੋ ਵੀ ਇੱਕ ਸ਼ਹਿਰ ਦੇ ਵਿੱਚ ਕਿਹੜੇ ਦਾਨੇ ਚਾਰ ਬੰਦੇ ਵਧੀਆ ਹੈਗੇ ਜਿਹੜੇ ਪ੍ਰਬੰਧ ਵਧੀਆ ਕਰ ਸਕਦੇ, ਪਰ ਉਹਨਾਂ ਦੇ ਵਿਚਾਰਿਆਂ ਦਾ ਬੁਰਾ ਹਾਲ ਹੋ ਜਾਂਦਾ ਜੀ। ਆਲ ਗਿਵ ਯੂ ਐਨ ਐਗਜ਼ਾਮਪਲ, ਅਸੀਂ ਮੇਰਾ ਦੋਸਤ ਸੀਗਾ ਉਹਨਾਂ ਦੇ ਪਾਠ ਤੇ ਬੈਠੇ ਸੀ ਗੁਰਦੁਆਰੇ 'ਚ, ਉੱਥੇ ਦਾ ਗ੍ਰੰਥੀ ਸੀ, ਉਸਨੇ ਉਹ ਕਥਾ ਸਿੱਖਿਆ ਦੇ ਸੋਰੀ ਪੋਇਟਰੀ ਬੋਲਣ ਲੱਗ ਗਏ ਅਤੇ ਉਸ 'ਚ ਕੁਛ ਸਿੱਖਿਆ ਦੱਸਣ ਲੱਗ ਗਏ ਵੀ ਕੀ ਹੁਣ ਸਾਡੀ ਸਿੱਖ ਧਰਮ 'ਚ ਕੀ ਕੁਛ ਹੈਗਾ ਜੀ। ਮਗਰ ਉਹਨਾਂ ਨੇ ਕੀ ਕੀਤਾ, ਕਹਿੰਦੇ ਸਾਡੇ ਸਿੱਖ ਧਰਮ 'ਚ ਇਹ ਬਹੁਤ ਜ਼ਰੂਰੀ ਹੈ ਵੀ ਲੜਕਾ ਹੋਵੇ, ਸਿੱਖਿਆ ਗੱਲ ਕਰਦੇ ਉਹ ਸਿੱਖਿਆ ਉੱਥੋਂ ਸਟੇਜ ਤੋਂ ਦੇ ਰਹੇ, ਕਹਿੰਦੇ ਸਾਡੇ ਸਿੱਖ ਧਰਮ 'ਚ ਬਹੁਤ ਜ਼ਰੂਰੀ ਆ ਵੀ ਲੜਕਾ ਹੋਵੇ, ਜੇ ਲੜਕਾ ਨਾ ਹੋਵੇ ਤਾਂ ਸਾਡੀ ਸਿੱਖੀ ਅੱਗੇ ਨਹੀਂ ਵੱਧਦੀ। ਅਤੇ ਅਸੀਂ ਬੈਠੇ ਸੀਗੇ, ਅਸੀਂ ਇੱਕਦਮ ਜਿਹੜੀ ਗੱਲ ਮੈਂ ਸਵਾਲ ਕੀਤਾ ਮੰਗਟ ਸਾਹਿਬ, ਇੱਕ ਕੌਨਫਲਿਕਟ ਤਾਂ ਹੈ ਜੀ, ਇੰਟਰਸਟ ਵੀ ਸਾਡੇ ਬਹੁਤ ਹੈਗੇ ਆ, ਡਿਵਾਈਡਡ ਨੇ, ਸਾਰੇ ਆਪੋ ਆਪਣੇ ਕਰਦੇ ਨੇ, ਇਹ ਇਹਦਾ ਹੱਲ ਕੀ ਲੱਭੇ? ਦੇਖੋ ਜੀ, ਹੱਲ ਇਹ ਹੈ, ਪਹਿਲੀ ਤਾਂ ਗੱਲ ਹੈ ਸਾਨੂੰ ਅੰਡਰਸਟੈਂਡ ਕਰਨਾ ਚਾਹੀਦਾ ਵੀ ਜਿਹੜੀ ਸਿੱਖ ਕਮਿਊਨਿਟੀ ਹੈ, ਸਿੱਖ ਕਮਿਊਨਿਟੀ ਜਿਹੜੀ ਹੈ ਮੈਨੂੰ ਡਾਈਵਰਸ ਕਮਿਊਨਿਟੀ ਹੈ, ਉਹਦੇ ਵਿੱਚ ਸਿੱਖ ਪੱਗਾਂ ਡਿਫਰੈਂਟ ਬੰਨਦੇ ਨੇ, ਕਿਸੇ ਦੀ ਦਾੜੀ ਛੋਟੀ ਹੈ, ਕਿਸੇ ਦੀ ਵੱਡੀ ਆ, ਕਿਸੇ ਦੇ ਵਾਲ ਹੈ ਨੇ, ਕਿਸੇ ਦੇ ਨਹੀਂ ਹੈਗੇ। ਹੁਣ ਇਸ ਕੰਟਰੀ 'ਚ ਦੇਖੋ ਨੀਅਰਲੀ 90% ਜਿਹੜਾ ਸਿੱਖ ਆ ਉਹਦੇ ਵਾਲ ਨਹੀਂ ਹੈਗੇ ਜੀ, ਠੀਕ ਨਹੀਂ? ਜਿਹੜਾ ਹੁਣ ਸਿੱਖ ਵੀ ਹੈਗਾ ਜਿਹੜਾ ਕਿ ਪੂਰੇ ਸਿੱਖ ਰੂਪ 'ਚ ਬਾਹਰੋਂ ਸੁਪਰਫਿਸ਼ਲ ਨੇ, ਉਹਨਾਂ ਦੇ ਵੀ ਪਹਿਲਾਂ ਉਹ ਰੂਪ ਨਹੀਂ ਸੀਗਾ ਜੀ ਜੀ। ਸਿੱਖ ਵਨ ਮਸਟ ਅੰਡਰਸਟੈਂਡ ਦੈਟ। ਅਤੇ ਜਿਹੜਾ ਫਿਰ ਸਿੱਖ ਕਮੇਟੀਆਂ ਹੋਣੀਆਂ ਚਾਹੀਦੀਆਂ ਨੇ ਉਹ ਰਿਫਲੈਕਟਿਵ ਆਫ ਦੀ ਸਿੱਖ ਕਮਿਊਨਿਟੀ ਹੋਣੀਆਂ ਚਾਹੀਦੀਆਂ ਨੇ, ਇੰਟਲੈਕਚੁਅਲ ਲੈਵਲ 'ਤੇ ਵੀ, ਜਿਹੜੀ ਫਿਜ਼ੀਕਲ ਅਪੀਅਰੈਂਸ, ਆਪਾਂ ਹਮੇਸ਼ਾ ਗੱਲ ਕਰਦੇ ਹਾਂ ਰੋਲ ਮਾਡਲਸ ਦੀ, ਜੇ ਸਾਡੇ ਉਹ ਰੋਲ ਮਾਡਲਸ ਅੱਗੇ ਨਹੀਂ ਹੈਗੇ ਤਾਂ ਅਸੀਂ ਫਿਰ ਗੱਲ ਚਲੋ ਫਰਜ਼ ਕਰ ਲਓ। ਫਿਰ ਦੇਖੋ ਜੀ, ਕੱਲ੍ਹ ਇੱਕ ਮੈਂ ਪ੍ਰੋਗਰਾਮ ਦੇਖ ਰਿਹਾ ਸੀ, ਉਸ 'ਚ ਰਿਲੀਜਨ 'ਤੇ ਡਿਸਕਸ ਕਰ ਰਹੇ ਸੀਗੇ ਜੀ ਇਸ ਕੰਟਰੀ ਵਿੱਚ, ਅਤੇ ਉਹਦੇ ਵਿੱਚ ਸੀਗੇ ਬਾਕੀ ਰਿਲੀਜਨਸ ਦੇ ਰਿਪ੍ਰੈਜੈਂਟੇਟਿਵ ਸੀਗੇ, ਅਤੇ ਹਿੰਦੂ ਰਿਲੀਜਨ ਦਾ ਰਿਪ੍ਰੈਜੈਂਟੇਟਿਵ ਸੀ ਲੇਡੀ ਸੀਗੀ ਔਨਲਾਈਨ, ਮਗਰ ਸਿੱਖ ਦਾ ਕੋਈ ਰਿਪ੍ਰੈਜੈਂਟੇਟਿਵ ਨਹੀਂ ਸੀ। ਐਂਡ ਤੁਸੀਂ ਜਨਰਲੀ ਜਿਹੜੇ ਨੈਸ਼ਨਲ ਲੈਵਲ 'ਤੇ ਤੁਸੀਂ ਡਿਸਕਸ਼ਨ ਦੇਖਦੇ ਹੋ ਰਿਲੀਜਨ 'ਤੇ, ਉਸ ਦੇ ਵਿੱਚ ਸਿੱਖ ਰਿਪ੍ਰੈਜੈਂਟੇਟਿਵ ਬਹੁਤ ਘੱਟ ਹੁੰਦੇ ਨੇ। ਜੇ ਕਦੇ ਵੀ ਕੋਈ ਸਿੱਖ ਵਿਊ ਹੁੰਦਾ, ਉਹ ਸਿੱਖ ਜਿਹੜਾ ਵਿਊ ਐਕਸਪ੍ਰੈਸ ਕਰਦਾ ਉਸ ਟੋਪਿਕ 'ਤੇ, ਉਹਦਾ ਕੋਈ ਐਕਸਪੀਰੀਅੰਸ ਨਹੀਂ ਹੁੰਦਾ ਉਹਦੇ ਵਿੱਚ, ਐਂਡ ਉਹਦੀ ਇੰਗਲਿਸ਼ ਵੀ ਇੰਨੀ ਫਲੂਐਂਟ ਨਹੀਂ ਹੁੰਦੀ, ਬਿਕੋਜ਼ ਵੀ ਆਰ ਸੱਚ ਏ ਕਲੋਜ਼ ਨੈਟਵਰਕ। ਵੀ ਅਸੀਂ ਕਹਿੰਦੇ ਅਸੀਂ ਕਿਸੇ ਹੋਰ ਨੂੰ ਓਪਰਚੁਨਿਟੀਜ਼ ਨਹੀਂ ਦੇਣੀ, ਜਿਹੜਾ ਸਾਡਾ ਗਰੁੱਪ ਆ ਉਹੀ ਉਹਨੂੰ ਸਭ ਕੁਛ ਮੂਹਰੇ ਸਾਰੇ ਮੂਹਰੇ ਕਰਨਾ, ਐਂਡ ਦੈਟ ਇਜ਼ ਦੀ ਬਿਗੈਸਟ ਪ੍ਰੋਬਲਮ। ਜੇ ਅਸੀਂ ਫਿਰ ਉਸ ਪ੍ਰੋਬਲਮ ਨੂੰ ਸੋਲਵ ਕਰਨਾ, ਵੀ ਗੋਟ ਟੂ ਬੀ ਇਨਕਲੂਸਿਵ, ਜਿਹੜੀ ਸਾਡੀ ਕਮਿਊਨਿਟੀ ਆ ਉਹਨੂੰ ਇਨਕਲੂਡ ਕਰੋ ਸਾਰੀ ਨੂੰ, ਨੋਟ ਇਨ ਅ ਵੈਰੀ ਫਨੈਟਿਕ ਔਰ ਫੰਡਾਮੈਂਟਲਿਸਟ ਵੇ। ਬਹੁਤ ਧੰਨਵਾਦ ਜੀ। ਰਿਤੂ, ਇੱਕ ਗੱਲ ਦੱਸੋ, ਤੁਸੀਂ ਐਜ਼ ਏ ਯੰਗਸਟਰ, ਵੀ ਜਿਹੜਾ ਇੱਕ ਯੰਗ ਬੱਚਾ ਜਾਂਦਾ ਉੱਥੇ, ਉਹਦੀ ਕੀ ਐਕਸਪੈਕਟੇਸ਼ਨ ਆ, ਵਾਟ ਡੂ ਯੂ ਵਾਂਟ? ਇਨਕਲੂਜਨ ਸਰ, ਇਨਕਲੂਜਨ ਸਭ ਤੋਂ ਵੱਡੀ, ਕਿਸੇ ਦੀ ਵੀ ਸਰ, ਬੱਚਿਆਂ ਦੀ, ਐਡਲਟਸ ਦੀ, ਕਿਸੇ ਦੀ ਵੀ, ਕੋਈ ਵੀ ਕਿਸੇ ਇੱਦਾਂ ਦੀ ਸੰਸਥਾ 'ਚ ਜਾਂਦਾ ਆ ਜਿੱਥੇ ਤੁਸੀਂ ਰੱਬ ਦੀ, ਉਹਨਾਂ ਨੂੰ ਮਹਿਸੂਸ ਹੋਵੇ ਕਿ ਆਪਣੇ ਹੀ ਉਹ, ਹਾਂਜੀ, ਆਪਣੇ ਹੀ ਰੱਬ ਦੇ ਘਰ ਆਏ, ਹੈ ਨਾ। ਤੁਸੀਂ ਉਹਨਾਂ ਨੂੰ ਜੇ ਡਿਸਕ੍ਰਿਮੀਨੇਟ ਕਰਨ ਲੱਗ ਜਾਓ ਕਿ ਨਹੀਂ ਜੀ ਤੂੰ ਤਾਂ ਫਲਾਣੇ ਗੁਰਦੁਆਰੇ ਨੂੰ ਬਿਲੋਂਗ ਕਰਦਾ ਕਿਉਂਕਿ ਤੇਰੀ ਸਰਟਨ ਕਾਸਟ ਆ, ਇਨਕਲੂਜਨ ਤੋਂ ਬਾਅਦ ਕੀ ਆਉਂਦਾ ਤੁਹਾਡੇ ਕੋਲ? ਇਦੋਂ ਬਾਅਦ ਜੇ ਕੋਈ ਚੀਜ਼ ਤੁਸੀਂ ਚਾਹੁੰਦੇ ਗੁਰਦੁਆਰੇ ਵਿੱਚੋਂ, ਕੀ ਤੁਸੀਂ ਐਕਸਪੈਕਟ ਕਰਦੇ, ਤੁਹਾਨੂੰ ਕੀ ਚਾਹੀਦਾ ਉੱਥੇ ਗੁਰਦੁਆਰੇ ਜਾ ਕੇ? ਨੌਲੇਜ, ਅੰਡਰਸਟੈਂਡਿੰਗ ਆਫ ਦ ਸਪਿਰਿਚੁਅਲ ਐਸਪੈਕਟ, ਗੁਰਦੁਆਰੇ ਹੋਏ ਸੋਝੀ ਪਾਈ ਸੀ, ਹਾਂਜੀ ਬਿਲਕੁਲ, ਕਿ ਜਿਹੜਾ ਵੀ ਉੱਥੇ ਜਾਏ ਤਾਂ ਉਹ ਜਦੋਂ ਵਾਪਸ ਆਏ ਉਹ ਜਗ੍ਹਾ ਤੋਂ, ਉਹਨੂੰ ਅਪਲਿਫਟਮੈਂਟ ਫੀਲ ਹੋਏ, ਉਹਨੂੰ ਇਹ ਫੀਲ ਹੋਏ ਕਿ ਜਿਹੜੀਆਂ ਉਹਦੀਆਂ ਸਪਿਰਿਚੁਅਲ ਨੀਡਸ ਨੇ ਦੇ ਹੈਵ ਬੀਨ ਮੈਟ, ਕਿ ਉਹ ਇੱਦਾਂ ਨਹੀਂ ਹੋਏ ਕਿ ਮੈਂ ਉੱਥੇ ਗਿਆ ਸੀ ਉਦੋਂ ਤਾਂ ਮੈਂ ਚੰਗਾ ਫੀਲ ਕਰਦੀ ਸੀ ਜਦੋਂ ਮੈਂ ਗਈ ਸੀ ਅਤੇ ਮੈਨੂੰ ਲੱਗਦਾ ਸੀ ਹਾਂ ਮੈਂ ਗੁਰਦੁਆਰੇ ਹੀ ਆਈ ਹਾਂ, ਮੈਂ ਰੱਬ ਨੂੰ ਮੱਥਾ ਟੇਕਣ ਆਈ ਹਾਂ, ਅਤੇ ਜਦੋਂ ਮੈਂ ਬਾਹਰ ਆਵਾਂ ਉਦੋਂ ਮੈਂ ਨੈਗੇਟਿਵ ਫੀਲ। ਤੁਸੀਂ ਨਾ ਬਹੁਤ ਪੜ੍ਹੇ ਲਿਖੇ ਹੋ, ਤੁਸੀਂ ਖੁਦ ਵੀ ਪੜ੍ਹਾਉਂਦੇ ਹੋ, ਕਦੇ ਤੁਹਾਨੂੰ ਇੱਦਾਂ ਵੀ ਲੱਗਾ ਜਦੋਂ ਤੁਸੀਂ ਜਾਂਦੇ ਰਹੇ ਹੋ ਗੁਰਦੁਆਰੇ ਜਾਂ ਮੰਦਰ ਜਿੱਥੇ ਵੀ ਮਾਰਦੇ ਧਾਰਮਿਕ ਸਥਾਨ 'ਤੇ, ਹਾਂਜੀ, ਵੀ ਜਿਹੜੀ ਇੰਟਰਪ੍ਰੀਟੇਸ਼ਨ ਹੈਗੀ ਆ ਉਹਦੇ ਵਿੱਚ ਵੀ ਜਿਹੜੀ ਗੱਲ ਮੈਂ ਕਹਿ ਰਿਹਾ ਉਹ ਮੈਂ ਕੁਛ ਹੋਰ ਕਰ ਰਿਹਾ, ਇਹ ਕੁਛ ਹੋਰ ਕਰ ਰਹੇ ਨੇ, ਉਹ ਕੁਛ ਹੋਰ, ਸਾਡੀ ਗੱਲ ਕਈ ਵਾਰੀ ਵਿਰੋਧੀ ਵੀ ਹੁੰਦੀ ਆ, ਵੀ ਇੰਟਰਪ੍ਰੀਟੇਸ਼ਨ ਜਿਹੜੀ ਵਿਆਖਿਆ ਹੈਗੀ ਆ ਜੇ ਗੁਰਬਾਣੀ ਦੀ ਜਾਂ ਇਤਿਹਾਸ ਦੀ, ਉਹਦੇ ਵਿੱਚ ਵੀ ਕੋਈ ਪ੍ਰੋਬਲਮ ਲੱਗਦੀ ਜਾਂਦੀ ਸਰ? ਇੰਟਰਪ੍ਰੀਟ ਜਿਹੜਾ ਰਿਲੀਜਨ ਸੈਕਟਸ ਬਣ ਜਾਂਦੇ ਆ ਹੁਣ, ਜਿੱਦਾਂ ਜਿੱਥੋਂ ਤੱਕ ਮੈਨੂੰ ਸਮਝ ਆਉਂਦੀ ਆ, ਜਦੋਂ ਸਿੱਖੀ ਸ਼ੁਰੂ ਹੋਈ ਸੀ ਉਹ ਤਾਂ ਇਹ ਸੀ ਕਿ ਸਾਰਿਆਂ ਨੂੰ ਇੱਕੋ ਲੈਵਲ 'ਤੇ ਰੱਖੋ, ਇੱਕੋ ਪਲੈਟਫਾਰਮ 'ਤੇ ਡੀਲ ਕਰੋ ਸਾਰਿਆਂ ਨਾਲ, ਜਿੱਦਾਂ ਹਿੰਦੂਆਂ ਦੇ ਕਾਸਟ ਸਿਸਟਮ ਸੀਗਾ, ਅਤੇ ਗੁਰੂ ਜੀ ਲਾਈਕ ਉਹ ਨਹੀਂ, ਉਹਨਾਂ ਨੂੰ ਲੱਗਦਾ ਸੀ ਕਿ ਨਹੀਂ ਇਹ ਗਲਤ ਆ, ਬੰਦੇ ਨੂੰ ਬੰਦੇ ਵਾਂਗ ਟ੍ਰੀਟ ਕਰਨਾ ਚਾਹੀਦਾ। ਹੁਣ ਅਨਫੋਰਚੁਨੇਟਲੀ ਸਿੱਖੀਜ਼ਮ ਇਜ਼ ਐਗਜੈਕਟਲੀ ਦੇਅਰ, ਉਹਨਾਂ ਨੇ ਵੀ ਸੈਕਸ਼ਨਸ ਬਣਾ ਦਿੱਤੇ ਆ ਕਿ ਆਹ ਉੱਚੇ ਸਿੱਖ ਆ, ਮੀਡੀਅਮ ਸਿੱਖ ਆ, ਥੱਲੇ ਵਾਲੇ ਸਿੱਖ ਆ। ਅਤੇ ਜਿਹੜੀ ਹੁਣ ਮੰਗਟ ਸਰ ਨੇ ਗੱਲ ਕਹੀ ਆ, ਵਾਂਟ ਟੂ ਟੱਚ ਅਪਨ ਦੈਟ ਸਰ, ਜਦੋਂ ਲੀਡਰਸ ਇਹ ਕਹਿ ਦਿੰਦੇ ਆ ਕਿ ਸਿੱਖੀ 'ਚ ਇਹ ਲਿਖਿਆ ਆ ਕਿ ਪੁੱਤ ਹੋਊਗਾ ਅਤੇ ਤੁਹਾਡੀ ਗਤੀ ਹੁੰਦੀ ਆ, ਅਤੇ ਜਦੋਂ ਲੀਡਰ ਨੇ ਇਹ ਕਹਿਤਾ, ਹੁਣ ਤੁਹਾਡੇ ਵਰਗੇ ਪੜ੍ਹੇ ਲਿਖੇ ਬੰਦੇ ਨੂੰ ਤਾਂ ਸਮਝ ਆ ਗਈ ਕਿ ਦੇ ਆਰ ਟੋਕਿੰਗ ਨੌਨਸੈਂਸ, ਅਤੇ ਜਿਹੜਾ ਸਰ ਵਿਚਾਰਾ ਅਨਪੜ੍ਹ ਬੰਦਾ ਉੱਥੇ ਬੈਠਾ ਆ,
ਜਿਹਨੂੰ ਨਹੀਂ ਸਮਝ, ਜਿਹਨੂੰ ਐਕਸਪੋਜ਼ਰ ਨਹੀਂ ਹੈਗਾ, ਨੌਲੇਜ ਨਹੀਂ ਹੈਗੀ, ਉਹ ਤੇ ਜਿਹਦੇ ਤਾਂ ਮੁੰਡੇ ਹੋਣਗੇ ਹਿਲ ਸਵੈਲ ਵਿਦ ਪ੍ਰਾਈਡ ਕਿ ਉਹ ਯੈਸ ਆਮ ਹੀਆ, ਤੇ ਜਿਹੜੇ ਵਿਚਾਰੀ ਦੀ ਕੁੜੀਆਂ ਆ ਹੈ ਨਾ, ਦੇ ਵਿਲ ਡਾਈ ਇਨ ਸ਼ੇਮ ਐਂਡ ਦੈਟ ਡਿਵਾਈਡਸ ਆਰ ਸੋਸਾਇਟੀ ਫਰਦਰ। ਉਹਦੇ ਚੋਂ ਸਰ ਹੋਰ ਕਿੰਨੀਆਂ ਚੀਜ਼ਾਂ ਨਿਕਲਦੀਆਂ ਜਿਹੜੀਆਂ ਅਸੀਂ ਡਿਸਕਸ ਕਰਨਾ ਚਾਹੁੰਦੇ? ਠੀਕ ਹੈ ਜੀ, ਆਪਾਂ ਉੱਧਰ ਗੱਲ ਲਾਉਣ ਨਾ ਸਲੂਸ਼ਨ ਵੱਲ ਥੋੜ੍ਹਾ, ਇੱਕ ਵਾਰੀ ਮੈਂ ਤੁਹਾਤੋਂ ਇਹ ਤੇ ਜ਼ਰੂਰ ਪੁੱਛੂੰਗਾ, ਇੰਟਰਪ੍ਰੀਟੇਸ਼ਨ ਦੀ ਗੱਲ ਜਿਹੜੀ ਹੈਗੀ ਆ, ਵਿਆਖਿਆ ਦੀ ਗੱਲ, ਉਹ ਪੰਕਤੀ ਪੜ੍ਹ ਲੈਂਦੇ ਨੇ ਜੀ ਜਿੱਦਾਂ ਐਜ਼ ਇਟ ਇਜ਼ ਜਿੱਦਾਂ ਲਿਖਿਆ ਹੋਇਆ ਵੀ ਪੁੱਤੀ ਗੰਢ ਪਵੇ ਸੰਸਾਰ, ਹਾਂਜੀ, ਸਿਫਤੀ ਗੰਢ ਪਵੇ ਦਰਬਾਰ, ਠੀਕ ਹੈ ਜੀ, ਜਾਂ ਪੂਤਾ ਮਾਤਾ ਕੀ ਅਸੀਂ, ਜਿਹੜਾ ਕਿ ਹਮੇਸ਼ਾ ਹੀ ਪੜਿਆ ਜਾਂਦਾ। ਹੁਣ ਗੱਲ ਤਾਂ ਉੱਥੇ ਪੁੱਤ ਦੀ ਆਈ ਹੈ ਜੀ, ਹਾਲਾਂਕਿ ਗੱਲ ਇਹ ਆ ਵੀ ਉਦੋਂ ਸਿਸਟਮ ਦੇ ਮੁਤਾਬਕ ਤੁਸੀਂ ਦੇਖੋਗੇ ਔਰਤ ਦੀ ਗੱਲ ਬਹੁਤ ਹੋਈ ਹੈ ਗੁਰਬਾਣੀ 'ਚ, ਕਿਉਂਕਿ ਔਰਤ ਦਾ ਸੁਹਾਗ ਤੋਂ ਬਗੈਰ ਕੋਈ ਟੋਈ ਹੀ ਨਹੀਂ ਸੀ ਉਸ ਟਾਈਮ 'ਤੇ, ਉਹਨਾਂ ਨੇ ਉਸ ਪ੍ਰਸੰਗ 'ਚ ਲਿਖੀ ਗਈ। ਸਰ ਤੁਹਾਡੀ ਇਹ ਬਿਲਕੁਲ ਗੱਲ ਸਹੀ ਹੈਗੀ ਆ, ਪਰ ਮੇਰੀ ਜਿਹੜੀ ਇੰਟਰਪ੍ਰੀਟੇਸ਼ਨ ਹੈ, ਜਿਵੇਂ ਰੀਤੂ ਨੇ ਇੰਟਰਪ੍ਰੀਟੇਸ਼ਨ ਦੀ ਗੱਲ ਕਰਦੇ ਹੋਏ ਹੈਗੀ ਆ ਕਿ ਗੁਰਬਾਣੀ ਦੇ ਵਿੱਚ ਦਰਅਸਲ ਜਿੱਥੇ ਪੁੱਤ ਧੀ ਦੀ ਸ਼ਬਦ ਵਰਤਿਆ ਜਾਂਦਾ ਨਾ, ਜਾਂ ਬਹੁਤ ਸਾਰੇ ਹੋਰ ਵੀ ਜਗ੍ਹਾ, ਦਰਅਸਲ ਇਹ ਜੈਂਡਰ ਨਿਊਟਰਲ ਵਰਡ ਹੈਗੀ ਆ। ਪੂਤਾ ਤੋਂ ਗੁਰੂ ਸਾਹਿਬ ਦਾ ਭਾਵ ਬਿਲਕੁਲ ਨਹੀਂ, ਇਹ ਪੁੱਤਰ ਪੁੱਤ ਵੀ ਹੈ, ਧੀ ਵੀ ਹੈ, ਔਰ ਗੁਰਬਾਣੀ ਦੇ ਵਿੱਚ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਲਿਟਰੇਚਰ ਦੇ ਵਿੱਚ ਤਾਂ ਥਰਡ ਜੈਂਡਰ ਦਾ ਵੀ ਜ਼ਿਕਰ ਆਉਂਦਾ ਆ, ਠੀਕ ਹੈ ਨਾ। ਸੋ ਇਸ ਕਰਕੇ ਗੁਰਬਾਣੀ ਦੇ ਵਿੱਚ ਮੈਟਾਫੋਰੀਕਲੀ ਬਹੁਤ ਸਾਰੀਆਂ ਚੀਜ਼ਾਂ ਐਕਸਪਲੇਨ ਕੀਤੀਆਂ ਜਾਂਦੀਆਂ, ਜਿਵੇਂ ਮਿਸਾਲ ਦੇ ਤੌਰ 'ਤੇ ਪਿਛਲੇ ਜਿਹੇ ਹਫ਼ਤੇ ਉਹ ਆਪਣੇ ਆਨੰਦ ਕਾਰਜ 'ਤੇ ਮੈਂ ਲਾਮਨ ਦੇ ਪਾਠ ਦੀ ਗੱਲ ਕਰ ਰਿਹਾ ਸੀਗਾ। ਦਰਅਸਲ ਸੰਬੰਧ ਅਕਾਲ ਪੁਰਖ ਦਾ ਅਤੇ ਵਿਅਕਤੀ ਦਾ ਮੇਲ ਆ, ਅਤੇ ਉਹ ਆਪਾਂ ਇੰਟਰਪ੍ਰੇਟ ਕਰਦੇ ਹਾਂ ਇਸਤਰੀ ਅਤੇ ਆਦਮੀ ਦਾ ਮੇਲ ਜਦੋਂ ਆਨੰਦ ਕਾਰਜ ਹੁੰਦਾ, ਉਹ ਮੈਟਾਫੋਰਿਕ ਹੋਇਆ ਨਾ ਜੀ ਜੀ, ਜਾਣੀ ਸਾਰੇ ਗੁਰੂ ਗ੍ਰੰਥਾਂ ਦੇ ਵਿੱਚ ਬਹੁਤ ਸਾਰੇ ਮਤਲਬ ਜਿਹੜੇ ਆਪਣਾ ਦ੍ਰਿਸ਼ਟਾਂਤ ਹੈਗੇ ਆ, ਨਾਂ ਹੈਗੇ ਆ, ਜਾਂ ਪ੍ਰੋਨਾਊਨ ਹੋ ਗਏ ਆ, ਉਹ ਮਤਲਬ ਕਿ ਐਕਚੁਅਲੀ ਜੈਂਡਰ ਨਿਊਟਰਲ ਹੈਗੇ ਆ ਜੀ। ਗੁਰੂ ਸਾਹਿਬ ਦੀ ਬਿਲਕੁਲ ਮਨਸ਼ਾ ਨਹੀਂ ਵੀ ਕਿਸੇ ਨਾਲ ਡਿਸਕ੍ਰਿਮੀਨੇਸ਼ਨ ਕੀਤਾ। ਸਾਡੇ ਜਿਹੜੇ ਗ੍ਰੰਥੀ ਸਾਹਿਬਾਨ ਨੇ ਉਹ ਬਹੁਤ ਲਾਇਕ ਹੋਣੇ ਚਾਹੀਦੇ, ਉਹਨਾਂ ਦਾ ਫਿਰ ਕੀ ਕ੍ਰਾਈਟੀਰੀਆ ਤਾਂ ਕੋਈ ਸੈੱਟ ਹੈ ਨਹੀਂ ਜੀ। ਉਹਦਾ ਕ੍ਰਾਈਟੀਰੀਆ ਜੀ, ਮੈਂ ਸੋਰੀ ਮੈਂ ਤੁਹਾਡੀ ਤੁਸੀਂ ਗੱਲ ਕਰਨ ਲੱਗੇ ਸੀਗੇ, ਜੋ ਮੰਗਲ ਸਾਹਿਬ ਨੇ ਕਿਹਾ ਇਹ ਦਰਅਸਲ ਮੈਂ ਵੀ ਗੱਲ ਇੱਕ ਪ੍ਰਚਾਰਕ ਤੋਂ ਆਪਣੇ ਆਪ ਨੂੰ ਮਹਾਤਮਾ ਕਹਾਉਂਦੇ ਵਿਅਕਤੀ ਤੋਂ ਸੁਣੀ ਸਟੇਜ 'ਤੇ, ਔਰ ਉਸੇ ਸਟੇਜ ਤੋਂ ਉਹਨਾਂ ਨੂੰ ਕੰਡੈਮ ਕਰਨਾ ਪਿਆ ਵੀ ਇਹ ਗੱਲ ਠੀਕ ਨਹੀਂ ਹੈਗੀ। ਇੱਥੇ ਵੀ ਉਹਨਾਂ ਨੇ ਆਖਿਆ, ਇੰਡੀਆ ਦੇ ਵਿੱਚ ਵੀ ਉਹ ਦੋ ਤਿੰਨ ਵਾਰੀ ਉਹ ਚੈਲੇਂਜ ਕਰਨੀ ਪਈ ਜੀ, ਪਰ ਆਪਣੇ ਮਤਲਬ ਵੀ ਸੰਗਤਾਂ ਦੇ ਵਿੱਚ ਇੱਕ ਕਿਸਮ ਦਾ ਉਹ ਆਪਣੀ ਇੱਕ ਕਿਸਮ ਦੀ ਫੋਲੋਇੰਗ ਕ੍ਰੀਏਟ ਕਰਨ ਵਾਸਤੇ ਕਰਦੇ ਹੈਗੇ ਆ, ਖੈਰ ਇੱਧਰ ਨਾ ਜਾਂਦੇ ਹੋਏ। ਇਹਦਾ ਮਤਲਬ ਵੀ ਮੰਗਤ ਸਾਹਿਬ ਨੇ ਆਪਣੀ ਗੱਲ ਕਰਨੀ ਹੈਗੀ ਆ, ਬੇਸਿਕ ਜਿਹੜਾ ਸਿਰਫ ਇਹ ਹੈਗਾ ਕਿ ਜਦੋਂ ਅਸੀਂ, ਮੈਨੂੰ ਯਾਦ ਪਿਆ ਸੀ ਕੰਸਟੀਟਿਊਸ਼ਨ ਗੁਰੂ ਨਾਨਕ ਗੁਰਦੁਆਰਾ ਸਮੈਦਿਕ ਦਾ 70s ਦੇ ਵਿੱਚ ਉਹ ਲਿਖਿਆ, ਉਹਦੇ ਵਿੱਚ ਸਪੱਸ਼ਟ ਸੀਗਾ ਕਿ ਅਗਰ ਕਿਸੇ ਵੀ ਸਮੇਂ ਗੁਰਦੁਆਰਾ ਸਾਹਿਬ ਦੀ ਜਿਹੜੀ ਸੰਪਤੀ ਫੋਲਡ ਅਪ ਹੋਵੇ ਜਾਂ ਟਰੱਸਟ ਫੋਲਡ ਅਪ ਹੋਵੇ, ਸਾਰੀ ਸੰਪਤੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤਸਰ ਹੋਣੀ ਚਾਹੀਦੀ ਹੈ। ਸਾਰੇ ਵਿਦੇਸ਼ਾਂ ਦੇ ਵਿੱਚ ਜਿੰਨੇ ਗੁਰਦੁਆਰੇ, ਜਿਸ ਗੁਰਦੁਆਰੇ ਦੇ ਕੰਸਟੀਟਿਊਸ਼ਨ ਦੇ ਵਿੱਚ ਇਹ ਨਹੀਂ, ਉਹ ਸੰਗਤਾਂ ਜਿਵੇਂ ਬਣੇ ਉੱਥੇ ਮਤਲਬ ਇਹ ਲਿਖਵਾਇਆ ਜਾਵੇ ਜੀ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਕਮੇਟੀ ਬਿਲਕੁਲ ਕਨਫਿਊਜ਼ ਨਹੀਂ ਕਰਨਾ ਚਾਹੀਦਾ ਮੌਜੂਦਾ ਲੀਡਰਸ਼ਿਪ। ਪਰ ਸ਼੍ਰੋਮਣੀ ਕਮੇਟੀ ਨੇ ਕੀ ਕੋਈ ਇਦਾਂ ਦੀ ਤੁਹਾਨੂੰ ਬਾਇਲੋਜ਼ ਦਿੱਤੇ ਨੇ ਜਾਂ ਦਿਸ਼ਾ ਨਿਰਦੇਸ਼ ਦਿੱਤੇ ਨੇ ਵੀ ਗ੍ਰੰਥੀ ਦੀ ਕੀ ਕੁਆਲਿਟੀ ਹੋਣੀ ਚਾਹੀਦੀ? ਉਹਦੇ ਵਿੱਚ ਤੁਸੀਂ ਦੇਖੋ ਨਾ, ਜੇ ਆਪਾਂ ਸਾਰਾ ਲਿਟਰੇਚਰ ਪੜ੍ਹੀਏ, ਉਹਦੇ ਵਿੱਚ ਜਿਹੜੀ ਬੇਸਿਕ ਐਜੂਕੇਸ਼ਨ ਤੋਂ ਲੈ ਕੇ ਜਿਹੜੀ ਗੁਰਮਤ ਦੀ ਸਮਝ, ਇਤਿਹਾਸ ਦੀ ਸਮਝ, ਇੰਟਰਪ੍ਰੀਟੇਸ਼ਨ ਬਾਰੇ, ਉਹ ਸਭ ਕੁਛ ਅਵੇਲੇਬਲ ਹੈਗਾ। ਔਰ ਮਿਸ਼ਰੀ ਕਾਲਜ ਦੇ ਵਿੱਚ ਬੜੇ ਸਾਰੇ ਕੋਰਸਿਸ ਅਵੇਲੇਬਲ, ਹੁਣ ਯੂਨੀਵਰਸਿਟੀਆਂ ਦੇ ਵਿੱਚ ਤਾਂ ਐਕਸੈਪਟੇਬਲ ਨਹੀਂ ਨਾ ਇਸ ਵੇਲੇ, ਮਤਲਬ ਸ਼੍ਰੋਮਣੀ ਕਮੇਟੀ ਨੇ ਇਸ ਵੇਲੇ, ਕਿਉਂਕਿ ਉਹਨਾਂ ਦੇ ਦਾਬਾ ਹੈਗਾ ਸਾਰਾ ਸਮਾਜ ਦਾ। ਉਹਦੇ ਵਿੱਚ ਦੇਖੋ, ਇਹਦੇ ਵਿੱਚ ਆਪਣੇ ਜਿਹੜੇ ਸਿਆਣੇ ਲੋਕ ਆ ਨਾ, ਉਹ ਬਹੁਤ ਕੰਮ ਕਰ ਸਕਦੇ ਆ। ਆਪਾਂ ਇਸ ਮੁਲਕ ਦੇ ਵਿੱਚ ਰਹਿੰਦੇ ਹਾਂ, ਇੱਥੇ ਦੀ ਗੱਲ ਕਰੀਏ, ਇਸ ਮੁਲਕ ਦੇ ਵਿੱਚ ਅਸੀਂ ਗੁਰੂ ਨਾਨਕ ਯੂਨੀਵਰਸਿਟੀ ਅੰਮ੍ਰਿਤਸਰ, ਅਤੇ ਇੱਥੇ ਇੱਕ ਬਹੁਤ ਵੱਡੇ ਗੁਰੂ ਘਰ, ਅਤੇ ਇੱਥੇ ਕਾਲਜ ਨਾਲ 13 ਜਥੇ ਆਪਣੇ ਸੰਸਥਾਵਾਂ ਨੂੰ ਇਕੱਠੇ ਕਰਕੇ ਇੱਕ ਕੋਰਸ ਤਿਆਰ ਕਰਨ ਦੀ ਕੋਸ਼ਿਸ਼ ਕੀਤੀ ਸੀਗੀ। ਪਰ ਉੱਥੇ ਇੰਡੀਆ ਦੇ ਵਿੱਚ ਵੀ ਇਹ ਹੁੰਦਾ, ਜਦੋਂ ਕਿਸੇ ਵੀ ਅਦਾਰੇ ਦੇ ਵਿੱਚ ਜਦੋਂ ਲੀਡਰਸ਼ਿਪ ਬਦਲ ਜਾਂਦੀ ਹੈ, ਬਾਅਦ ਦੇ ਵਿੱਚ ਉਹਨਾਂ ਦਾ ਇੰਟਰਸਟ ਘੱਟ ਜਾਂਦਾ ਹੈ। ਇੱਥੇ ਵੀ ਲੀਡਰਸ਼ਿਪ ਬਦਲ ਜਾਵੇ, ਬਾਅਦ ਦੇ ਵਿੱਚ ਇੰਟਰਸਟ ਘੱਟ ਜਾਂਦਾ ਕਈ ਵਾਰੀ। ਪਰ ਇਹਦੀ ਕੰਸਿਸਟੈਂਸੀ ਵਾਸਤੇ ਜਿਹੜੀ ਕੰਸਟੀਟਿਊਸ਼ਨਲ ਐਵੋਲੂਸ਼ਨ ਹੈ, ਉਹ ਬਹੁਤ ਜ਼ਰੂਰੀ ਹੈਗਾ, ਕਿਉਂਕਿ ਜਿਹੜੇ ਗੁਰਦੁਆਰੇ ਆ ਉਹ ਸੰਗਤਾਂ ਪ੍ਰਤੀ ਅਕਾਊਂਟੇਬਲ ਹੋਣੇ ਚਾਹੀਦੇ ਆ, ਔਰ ਉਹਦੀ ਸਸਟੇਨੇਬਿਲਟੀ ਜਿਹੜੀ ਆ ਉਹ ਬੜੀ ਜ਼ਰੂਰੀ ਹੈ। ਜਿੰਨਾ ਚਿਰ ਸਸਟੇਨੇਬਿਲਟੀ ਨਹੀਂ ਬਣਦੀ, ਉਹਨਾਂ ਚਿਰ ਮੇਰੇ ਆਪਣੇ ਸਿਧਾਂਤ ਵੀ ਜਿਹੜੇ ਹੈਗੇ ਆ, ਪ੍ਰਚਾਰ ਵੀ ਆ, ਉਹਦੇ ਵਿੱਚ ਇੱਕ ਕਿਸਮ ਦੀ ਇਕਸਾਰਤਾ ਨਹੀਂ ਆ ਸਕਦੀ। ਬਹੁਤ ਧੰਨਵਾਦ ਜੀ। ਪਰ ਦਰਸ਼ਕੋ, ਅਸੀਂ ਗੁਰਦੁਆਰਾ ਮੈਨੇਜਮੈਂਟ ਦੀ ਗੱਲ ਕਰ ਰਹੇ ਹਾਂ ਜੀ, ਪ੍ਰਬੰਧ ਦੀ। ਇੱਕ ਤਾਂ ਗ੍ਰੰਥੀ ਸਾਹਿਬਾਨ ਸਾਡੇ ਬੜੇ ਸੂਝਵਾਨ ਹੋਣੇ ਚਾਹੀਦੇ ਨੇ, ਦੂਜਾ ਸਾਨੂੰ ਸ਼੍ਰੋਮਣੀ ਕਮੇਟੀ ਨੇ ਜਿਹੜੀ ਮਰਿਆਦਾ ਇੱਕ ਬਣਾਈ ਹੋਈ, ਉਸ ਮਰਿਆਦਾ ਦੇ ਦਾਇਰੇ ਵਿੱਚ ਸਾਰੇ ਗੁਰਦੁਆਰਾ ਸਾਹਿਬਾਨ ਰੱਖਣੇ ਚਾਹੀਦੇ ਨੇ। ਤੀਸਰਾ ਜਿਹੜਾ ਸਿੰਘਾ ਸਾਹਿਬ ਨੇ ਕਿਹਾ ਕਿ ਹਰ ਗੁਰਦੁਆਰੇ ਦੇ ਵਿੱਚ ਇਹ ਹੋਣਾ ਚਾਹੀਦਾ, ਖੁਦਾ ਨਾ ਖਾਸਤਾ ਕੋਈ ਗੱਲ ਹੋ ਜਾਵੇ,
ਇਹ ਅਮਾਨਤ ਗੁਰੂ ਪੰਥ, ਗੁਰੂ ਖਾਲਸਾ ਪੰਥ, ਅਕਾਲ ਤਖਤ ਸਾਹਿਬ, ਸ਼੍ਰੋਮਣੀ ਕਮੇਟੀ ਦੀ ਆ, ਇਹ ਹੋਣਾ ਚਾਹੀਦਾ ਜੀ। ਹਾਂਜੀ, ਇੱਕ ਬੜੀ ਵੱਡੀ ਗੱਲ ਹੈ ਇਸ 'ਚ, ਜਦੋਂ ਆਪਾਂ ਇਸ ਮੁਲਕ ਦੀ ਗੱਲ ਕਰਦੇ ਹਾਂ, ਜਦੋਂ ਆਪਾਂ ਵੈਨ ਵੀ ਗੋ ਟੂ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਮੈਨੂੰ ਇਹਦਾ ਜ਼ਿਆਦਾ ਨਹੀਂ ਪਤਾ ਹੈਗਾ, ਮਗਰ ਇਹ ਗੱਲ ਹੈ ਵੀ ਸਰਟਨ ਥਿੰਗਸ ਨੇ ਵੀ ਜੋ ਵੀ ਕੁਛ ਹੋਵੇ ਅਤੇ ਜਿਹੜੀ ਕਰੰਟ ਲੋਜ਼ ਆਫ ਦੀ ਲੈਂਡ ਨੇ ਉਹਨਾਂ ਦੇ ਵਿੱਚ ਉਹ ਐਡਜਸਟ ਹੋਣੇ ਚਾਹੀਦੇ ਨੇ, ਕਿਉਂਕਿ ਸਰਟ ਕੋਈ ਐਸੀ ਚੀਜ਼ ਨਾ ਹੋਵੇ ਜਿਹੜੀ ਕਿ ਕਰੰਟ ਲੋਜ਼ ਉਹਨਾਂ ਨੂੰ ਉਹਨਾਂ ਵਿੱਚ ਕਨਫਲਿਕਟ ਆਵੇ ਇਹਦਾ। ਬਾਕੀ ਦੂਸਰੀ ਗੱਲ ਇਹ ਹੈ ਵੀ ਜਿਹੜੀ ਆਪਣੀ ਸਿੱਖ ਧਰਮ ਹੈ, ਆਪਣੇ 10 ਗੁਰੂ ਹੋਏ ਨੇ ਅਤੇ ਉਹ ਨੀਅਰਲੀ 200 ਈਅਰਸ ਜੀ ਸਪੈਨ ਹੈਗਾ, 240 ਵਰ੍ਹੇ, ਹਾਂ 200 ਪਲੱਸ ਜਿਹੜਾ ਸਪੈਨ ਹੈ ਉਹਦੇ ਵਿੱਚ ਇਨਸਾਨ ਦੇ ਵਿਊਜ਼ ਬੜੇ ਚੇਂਜ ਹੁੰਦੇ ਨੇ ਐਂਡ ਉਹਦੇ ਵਿੱਚ ਵੀ ਬੜੇ ਚੇਂਜ ਹੋਏ ਨੇ, ਠੀਕ ਨਹੀਂ? ਅਤੇ ਹੁਣ ਵੀ ਵਿਦ ਐਸ ਦੀ ਮੈਂ ਆਪਣੇ ਅਕਾਲ ਟੈਲੀਵਿਜ਼ਨ 'ਤੇ ਸੁਣ ਰਿਹਾ ਸੀਗਾ, ਇੱਕ ਬੜੇ ਸੁਲਝੇ ਬੰਦੇ ਸੀਗੇ, ਉਹਨਾਂ ਨੇ ਬੜਾ ਸੋਹਣਾ ਕਿਹਾ ਅਤੇ ਉਹ ਕਹਿੰਦੇ ਵੀ ਜੇ ਸਾਨੂੰ ਮੌਕੇ ਦੇ ਮੁਤਾਬਕ ਜਿੱਦਾਂ ਜਿੱਦਾਂ ਲਾਈਫ ਪ੍ਰੋਗਰੈਸ ਕਰ ਰਹੀ ਹੈ ਉਸ ਤਰੀਕੇ ਦੇ ਨਾਲ ਸਾਨੂੰ ਸੋਚਣਾ ਚਾਹੀਦਾ ਅਤੇ ਸਰਟਨ ਸਾਨੂੰ ਐਨਾਲਾਈਜ਼ ਕਰਨਾ ਚਾਹੀਦਾ ਵੀ ਜਿਹੜੀਆਂ ਗੱਲਾਂ ਅੱਜ ਤੋਂ 400-500 ਸਾਲ ਕਹੀਆਂ ਗਈਆਂ ਸੀ ਉਸ ਕੰਟੈਕਸਟ ਨੂੰ ਲੈ ਕੇ ਵੀ ਗੋਟ ਟੂ ਐਡਜਸਟ ਸਰਟਨ ਥਿੰਗਸ। ਫੋਰ ਐਗਜ਼ਾਮਪਲ, ਹੁਣ ਆਪਣੇ ਸਾਰਿਆਂ ਨੂੰ ਪਤਾ ਹੈਗਾ ਵੀ ਗੁਰਦੁਆਰਿਆਂ ਵਿੱਚ ਆਪਣੇ ਸਾਰਿਆਂ ਨਾਲ ਹੋ ਚੁੱਕਿਆ, ਮੇਰੇ ਨਾਲ ਵੀ ਹੋ ਚੁੱਕਿਆ, ਅਤੇ ਅਸੀਂ ਮੇਰੇ ਐਲਡਰਲੀ ਮਦਰ ਸੀਗੇ ਉਹ ਗੁਰਦੁਆਰੇ ਕਹਿੰਦੇ ਮੈਂ ਨਹੀਂ ਜਾਣਾ ਕਿਉਂਕਿ ਕਹਿੰਦੇ ਮੈਨੂੰ ਬੈਠਣ ਦੀ ਪ੍ਰੋਬਲਮ ਹੈਗੀ ਨਹੀਂ ਹੈਗੀ ਅਤੇ ਹੈਗੀ ਆ, ਅਤੇ ਅਸੀਂ ਕਿਹਾ ਕੋਈ ਨਹੀਂ ਚਲੋ ਸਾਡੇ ਨਾਲ, ਅਸੀਂ ਲੈ ਗਏ ਅਤੇ ਜਦੋਂ ਅਸੀਂ ਉਹਨੂੰ ਕੁਰਸੀ 'ਤੇ ਬਿਠਾਇਆ ਪਿੱਛੇ ਉਹ ਕਹਿੰਦੇ ਇੱਥੇ ਨਹੀਂ ਬੈਠ ਸਕਦੇ, ਆ ਦਰਵਾਜ਼ੇ ਤੋਂ ਬਾਹਰ ਬੈਠ ਸਕਦੇ ਨੇ ਐਂਡ ਵਿੱਚ ਵੀ ਫਾਊਂਡ ਵੈਰੀ ਓਬਜੈਕਸ਼ਨੇਬਲ, ਅਤੇ ਮੈਂ ਉਹਨਾਂ ਨਾਲ ਗੱਲ ਕੀਤੀ ਅਤੇ ਉਹ ਕਹਿੰਦੇ ਅਸੀਂ ਰੈਸ਼ਨਲਾਈਜ਼ ਨਹੀਂ, ਤਾਂ ਕਮੇਟੀ ਦਾ ਡਿਸੀਜਨ ਆ, ਕਮੇਟੀ ਨਾਲ ਗੱਲ ਕਰੋ। ਅਤੇ ਫਿਰ ਮੈਂ ਉਹਨੂੰ ਇਹ ਸਵਾਲ ਪੁੱਛਿਆ ਵੀ ਕਮੇਟੀ ਕਿਹਦੀ ਆ, ਉਹ ਵੀ ਸੰਗਤ ਦੀ ਕਮੇਟੀ ਆ, ਠੀਕ ਨਹੀਂ? ਜਦ ਨੂੰ ਯੰਗਸਟਰਸ ਆ ਗਏ ਤਾਂ ਹੀ ਹੈ ਨਥਿੰਗ ਟੂ ਸੇ, ਉਹ ਕਹਿੰਦੇ ਕਰ ਲਓ ਜੋਸ਼ ਕਰਨਾ, ਅਤੇ ਮੇਰੇ ਮਦਰ ਬੈਠੇ ਰਹੇ ਅੱਜ ਉਸੇ ਗੁਰਦੁਆਰੇ 'ਚ, ਪੀਪਲ ਆਰ ਅਲਾਊਡ ਇਨ, ਓਕੇ। ਮਗਰ ਇਸ਼ੂ ਜਿਹੜਾ ਮੈਂ ਕਹਿਣਾ ਉਹ ਇਹ ਆ, ਅੱਜ ਇਨ ਦੀ 17th ਸੈਂਚੁਰੀ ਦੀ ਲਾਈਫ ਸਪੈਨ ਆਫ ਪੀਪਲ ਇਨ ਇੰਡੀਆ ਵਾਜ 30-40 ਈਅਰਸ, 30-40 ਈਅਰਸ ਲਾਈਫ ਸਪੈਨ ਸੀ, ਜਦੋਂ 30-40 ਸਾਲ 'ਤੇ ਐਵਰੇਜ ਜੀ ਬੰਦੇ ਪੂਰਾ ਹੋ ਜਾਂਦਾ ਸੀਗਾ ਜੀ, ਠੀਕ ਨਹੀਂ? ਜਿਹੜੇ ਉਹਦੇ ਗੋਡੇ ਸੀ, ਲੱਕ ਸੀ, ਉਹ ਇੰਟੈਕਟ ਰਹਿੰਦਾ ਸੀਗਾ। ਅੱਜ ਜੇ ਤੁਹਾਡਾ ਲਾਈਫ ਸਪੈਨ ਇੰਡੀਆ ਦਾ 60-70 ਈਅਰਸ ਹੈਗਾ ਇੱਥੇ, ਅਤੇ ਆਮ ਜਿਹੜੇ ਤੁਸੀਂ ਦੇਖਦੇ ਹੋ ਪਹਿਲਾਂ ਗੁਰਦੁਆਰੇ ਜਿਹੜੇ ਐਲਡਰਲੀ ਮੈਚਿਓਰ ਬੰਦੇ ਜਾਂਦੇ ਨੇ ਪਹਿਲਾਂ ਕੰਧਾਂ ਦੇ ਨਾਲ ਬੈਠਦੇ ਨੇ, ਫਿਰ ਜਿਹੜੇ ਬੈਂਚ ਲੱਗੇ ਆ ਕੁਰਸੀਆਂ ਲੱਗੀਆਂ ਹੁੰਦੀਆਂ ਨੇ ਉਹ ਸਾਰੀਆਂ ਓਕੂਪਾਈਡ ਹੋ ਜਾਂਦੀਆਂ ਨੇ, ਠੀਕ ਨਹੀਂ? ਐਂਡ ਉਹ ਜਿਹੜੀ ਮੈਂ ਕਹਿੰਦਾ ਸੀ ਇਨਕਲੂਸਿਵ ਦੀ ਗੱਲ ਕਰਦਾ, ਉਹ ਚੀਜ਼ਾਂ ਦੀਆਂ ਗੱਲ ਕਰਦੇ ਹਾਂ ਵੀ ਗੋਟ ਟੂ, ਜਿਹੜੀਆਂ ਕਮੇਟੀਆਂ ਨੇ ਦੇ ਸ਼ੁੱਡ ਬੀ ਓਪਨ ਮਾਈਂਡਡ ਰਿਫਲੈਕਟਿਵ ਆਫ ਦੀ ਨੀਡਸ ਆਫ ਦੀ ਕਰੰਟ ਸਿਚੁਏਸ਼ਨ ਐਂਡ ਉਹਨੂੰ ਕੇਟਰ ਕਰਨ। ਸੋ ਇਹ ਜਿਹੜੀ ਐਵੋਲਿਊਸ਼ਨ ਦੀ ਗੱਲ ਹੋਈ ਆ, ਵਿਕਾਸ ਦੀ ਰਿਤੂ, ਇਹ 'ਤੇ ਤੁਸੀਂ ਕੁਛ ਕਹਿਣਾ ਚਾਹੁੰਦੇ? ਕਿਉਂਕਿ ਇੱਕ ਪਾਸੇ ਤੁਹਾਡੇ ਕੋਲ ਕਾਨੂੰਨ ਹੁੰਦੇ ਨੇ, ਹੁਣ ਇੱਥੇ ਮੈਂ ਨਾਂ ਨਹੀਂ ਲੈਣਾ ਗੁਰਦੁਆਰਾ ਸਾਹਿਬ ਦਾ, ਉਹਨੇ ਐਕਚੁਲੀ ਆਪਣਾ ਕੇਸ ਹਾਰ ਲਿਆ, ਯੈਪ, ਕਿਉਂਕਿ ਜਿੱਥੇ ਡਿਸੇਬਲਸ ਦੀ ਗੱਲ ਆ ਜਾਂਦੀ, ਗੌਰਮੈਂਟ ਨੇ ਤਾਂ ਆਪਣੇ ਹਿਸਾਬ ਨਾਲ ਉਹਨਾਂ ਨੂੰ ਹੱਕ ਦੇਣੇ, ਹੈ ਨਾ? ਅਤੇ ਕੀ ਹੋਣਾ ਚਾਹੀਦਾ ਜੀ? ਵਿਚ ਇਜ਼ ਜਸਟ ਫੇਅਰ ਸਰ, ਬੜੀ ਬੈਲੈਂਸਡ ਆਊਟਲੁੱਕ ਦਿੱਤੀ ਕਿ ਇਵੋਲਵ ਹੋਣਾ ਤਾਂ ਬਹੁਤ ਇੰਪੋਰਟੈਂਟ, ਐਜ਼ ਹਿਊਮਨ ਬੀਂਗਸ ਅਸੀਂ ਕਰਦੇ ਕੀ ਪਏ ਹਾਂ, ਗ੍ਰੈਜੂਅਲੀ ਅਸੀਂ ਇਵੋਲਵ ਹੁੰਦੇ ਪਏ ਹਾਂ, ਸਾਡੀ ਸੋਚ ਵੀ ਇਵੋਲਵ ਹੋਣੀ ਚਾਹੀਦੀ ਆ, ਸਾਡਾ ਆਲਾ ਦੁਆਲਾ ਵੀ ਇਵੋਲਵ ਹੁੰਦਾ ਪਿਆ, ਹੁਣ ਅਸੀਂ ਉੱਥੇ ਤਾਂ ਨਹੀਂ ਬੈਠੇ ਨਾ ਜਿੱਥੇ ਆਪਾਂ 400 ਸਾਲ ਪਹਿਲਾਂ। ਪਰ ਆਪਣੇ ਸੰਘਾ ਸਾਹਿਬ ਥੋੜ੍ਹੇ ਸੈਕਿੰਡ ਰਹਿੰਦੇ ਨੇ, ਹਾਂਜੀ, ਇਹਨੂੰ ਸਮ ਅਪ ਕਰੋ ਭਈ, ਮੂਹਰੇ ਡਾਂਗਿਆ ਅਤੇ ਇੱਕ ਪਾਸੇ ਤਰਕ ਆ, ਵਿਵੇਕ ਆ, ਸੋਚ ਆ, ਗੁਰਮਤਾ, ਡੈਡੀਕੇਸ਼ਨ ਆ, ਅਲਟੀਮੇਟਲੀ ਸੇਵਾ 'ਤੇ ਗੁਰਦੁਆਰੇ ਚੱਲਦੇ ਆ, ਸੰਗਤ ਦੀ ਸੇਵਾ ਨਾ ਹੋਵੇ, ਜਿਹੜੇ ਪ੍ਰਧਾਨ ਆ ਜਾਂ ਸੈਕਟਰੀ ਆ ਜਾਂ ਖਜ਼ਾਨਚੀ ਆ ਜਾਂ ਕਮੇਟੀ ਮੈਂਬਰ ਆ ਜਾਂ ਜਥੇਬੰਦੀਆਂ ਲੀਡਰ ਆ, ਇਹ ਨਹੀਂ ਪੈਸੇ ਦਿੰਦੇ, ਨਾ ਇਹ ਸੇਵਾ ਵਾਲੀ ਕਰਦੇ ਹੈਗੇ ਆ, ਸੇਵਾ 'ਤੇ ਡਿਪੈਂਡ ਕਰਦੀ ਹੈ ਸੰਗਤ ਅਤੇ ਗੁਰਦੁਆਰੇ, ਉਹਨਾਂ ਦੀ ਮਾਇਆ 'ਤੇ ਡਿਪੈਂਡ ਕਰਦੇ ਆ। ਇਹ ਸੰਗਤਾਂ ਨੂੰ ਆਪ ਦੇਖਣਾ ਪੈਣਾ ਵੀ ਅਸੀਂ ਪੈਸਾ ਆਪਣਾ ਗੁਰਦੁਆਰਿਆਂ ਦੇ ਵਿੱਚ ਇਨਵੈਸਟ ਕਰਨਾ ਗੁਰੂ ਗ੍ਰੰਥ ਸਾਹਿਬ ਦੇ ਨਾਂ 'ਤੇ, ਅਤੇ ਉਹਦੀ ਜਿਹੜੀ ਅਕਾਊਂਟੇਬਿਲਟੀ, ਉਹਦੀ ਟਰਾਂਸਪੇਰੈਂਸੀ ਅਤੇ ਉਹਦੇ ਬਾਰੇ ਜਵਾਬਦੇਹੀ ਨਹੀਂ, ਤਾਂ ਉੱਥੇ ਮਤਲਬ ਉਹਨਾਂ ਨੂੰ ਸੰਗਤ ਦਾ ਜ਼ਿੰਮੇਵਾਰੀ ਬਣਦੀ ਹੈ, ਉੱਥੇ ਆਪਣਾ ਸਟੈਂਡ ਹੈ। ਬਹੁਤ ਬਹੁਤ ਧੰਨਵਾਦ। ਸੋ ਪਿਆਰੇ ਦਰਸ਼ਕੋ, ਅਖੀਰ 'ਤੇ ਗੱਲ ਇਹ ਆ ਕਿ ਜਦ ਤੱਕ ਸੰਗਤ ਜਾਗਰੂਕ ਨਹੀਂ ਹੁੰਦੀ, ਜਦ ਤੱਕ ਸੰਗਤ ਨਹੀਂ ਇਹ ਫੈਸਲਾ ਕਰਦੀ ਕਿ ਅਸੀਂ ਆਪਣੇ ਗੁਰਦੁਆਰੇ ਆਪ ਸੰਭਾਲਣੇ ਨੇ, ਅਤੇ ਇਹ ਗੁਰਦੁਆਰਿਆਂ ਦੀ ਮਲਕੀਅਤ ਸੰਗਤ ਹੈ, ਨਾ ਕੋਈ ਵਿਸ਼ੇਸ਼ ਜਥੇਬੰਦੀ ਜਾਂ ਕੋਈ ਵਿਸ਼ੇਸ਼ ਵਿਅਕਤੀ, ਉਦੋਂ ਤੱਕ ਗੁਰਦੁਆਰਿਆਂ ਵਿੱਚ ਸੁਧਾਰ ਹੋਣਾ ਮੁਸ਼ਕਲ ਆ। ਸੋ ਸ਼ੋਅ ਕਰਦੇ ਹੋਈਆਂ ਭੁੱਲਾਂ ਵਾਸਤੇ ਅਸੀਂ ਆਪ ਤੋਂ ਖਿਮਾ ਦੇ ਜਾਚਕ ਹਾਂ। ਬਹੁਤ ਬਹੁਤ ਧੰਨਵਾਦ ਹੈ ਆਪਣੇ ਗੈਸਟ ਦਾ। ਅਗਲੇ ਹਫ਼ਤੇ ਇੱਕ ਹੋਰ ਟੌਪਿਕ ਲੈ ਕੇ ਅਸੀਂ ਬਿਲਕੁਲ ਵਿਵੇਕ 'ਤੇ, ਜਿੱਥੇ ਅੱਜ ਦੁਨੀਆ ਖੜੀ ਆ ਉਸ ਲੈਵਲ 'ਤੇ ਆਣ ਕੇ ਗੱਲ ਕਰਾਂਗੇ, ਉਸ ਸਤਹ 'ਤੇ ਗੱਲ ਕਰਾਂਗੇ ਜੀ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
अकाल चैनल नू सब्सक्राइब करो, नवी वीडियोस दी नोटिफिकेशन दे ले बेल आइकन नू क्लिक करना ना भूलना।